जस्ट देख रहे तुसी, मैं के पी सिंह टू द पॉइंट विद तुहाडा साहब दा स्वागत करते हैं। कैप्टन अमरिंदर सिंह जां नवजोत सिंह सिद्धू, कैप्टन अमरिंदर सिंह ते नवजोत सिंह सिद्धू कट्ठे, ये सारे सवाल पंजाब दी सियासत विच तैरदे पए आ, पर इन्हां सवालों के विचाले बहुत सारे सवाल खड़े हो रहे हैं कि कलेश मुक जाएगा, नवजोत सिंह सिद्धू नूं कांग्रेस का प्रधान थाप दिता जाएगा, जां कैप्टन अमरिंदर सिंह मुख्यमंत्री अहुदे ते बरकरार ही रहणगे। ये सारे सवाल है जिहड़े उन्हां विचाले, ये भी सवाल खड़े किए जा रहे हैं, लीडरां नूं फोन चले गए जी, आह हो गया, हो गया, ये सारिया चर्चावां सूत्रां दे हवाले नाल तुहाडे सामने परोसियां जा रही। असल खबर जी है कि असल खबर यह हैगी है, नवजोत सिंह सिद्धू नूं वड्डा अहुदा दिता जाना तय हो चुकिया। नवजोत सिंह सिद्धू की जिहड़ी सपोर्ट की है वह प्रियंका गांधी ने की है, जिहड़े कि उन्होंने पार्टी में लैके आए थे। इस अलावा होर भी उन्होंने सपोर्टर है जिहड़े दिखते नहीं पए तुहानूं, पर नवजोत सिंह सिद्धू दे नाल कौन कौन हैगा, सवाल यह हैगा। नवजोत सिंह सिद्धू दे नाल हाईकमान किन्नी खड़ी है, सवाल यह भी हैगा। तो कैप्टन अमरिंदर सिंह पुराने पॉलिटिशियन है, उन्होंने इस पूरे मामले में की कर दिता, सवाल यह भी हैगा। पर इस सवाल के नाल वड्डा सवाल असीं इह पुछां कि कलेश मुकेगा, शुरू की होवेगा। वड्डा सवाल जिहड़ा इस डिबेट विच असीं पुछांगे उह इह पुछांगे, पंजाब च सिद्धू कैप्टन का मसला सुलझाउण च हाईकमान कित्थे उलझ गई। इस सवाल पर बहस करांगे क्योंकि हरीश रावत हरा ने बहुत वड्डे संकेत दिए है, तीन मैंबरी कमेटी में भी शामिल रहे, पंजाब कांग्रेस मामले के इंचार्ज भी है, वो ग्राफिकली इनपुट नाले चलती रही, जो पांच इशारे उन्होंने किए हैं। सब तो पहला सवाल अरजीत भास्कर तुहानू करना चाहूँगा, मैं सारे मेहमानों का तारुफ करवाना, तो उस तो बाद सवाल अरजीत भास्कर तो पहला होगा। डट प्याला गर्ग एक्टिविस्ट ने लगातार इन्होंने मुद्दे पर बोलते रहते हैं, पर उन्होंने पंजाब का मसला ज़्यादा वड्डा लगता है एक कुर्सी के मसले में। डट गर्ग सर बहुत स्वागत है तुहाडा, अरजीत भास्कर सीनियर जर्नलिस्ट ने, तो बड़ा लंबा तजर्बा ना, तीन दहाकों तो वादा तजर्बा, तो अरजीत भास्कर साहब आपकी वैबसाइट पर आपके पोर्टल पर बड़ा कुछ लिखते रहते हैं, टीवी चैनल पर बोलते रहते, इस करके अरजीत भास्कर हरान सद्या। भास्कर जी तुहाडा बहुत स्वागत है। मालवीन सिंह माली पोलीटिकल कमेंटेटर ने यह अक्सर सिद्धू प्रगट का बड़ा जिक्र करते हैं, पर हूँ प्रगट जो कुछ हो रहा वो सवाल तो पूछांगे जरूर, बड़ा सोशल मीडिया पर लिखते हैं। माली साहब पोलीटिकल कमेंटेटर, माली साहब तुहाडा बहुत स्वागत है। सब तो पहला सवाल अरजीत भास्कर जी तुहानू करना चाहुंदा, अरजीत भास्कर जी जो ये सारा कुछ किया जा रहा है कि नवजोत सिंह सिद्धू नूं पंजाब कांग्रेस का प्रधान थाप दिता जाएगा, कैप्टन अमरिंदर सिंह सीएम की कुर्सी पर बरकरार रहेंगे, मेरा सर इस तो अगला सवाल है भास्कर साहब, सिद्धू साहब नूं जिहड़ा मर्जी उहदा तुसीं दे दो सर, सर शुरू की होगा, सर कलेश तो मुक जूगा, शुरू की होगा? भास्कर साहब इहदा जवाब हैगा तुहाडे कोले, कलेश मुक जाएगा, यह गल तुसी मैनूं लगदा है कि भई शायद गलत कह रहे हो, कलेश मुकेगा नहीं, कलेश शुरू होएगा। कारण कि सिद्धू साहब पीपीसीसी के प्रधान बनेंगे, कैप्टन साहब मुख्यमंत्री के तौर पर बने रहेंगे, जिहड़े सिद्धू उन्होंने मसले चके सीगे पिछले दिनों, उन्हां मसलियां दा की होएगा, उन्हां मुद्दियां दा की होएगा, क्योंकि वह मुद्दे इन्ने कु सौखे नहीं हैगे। सिद्धू साहब कैप्टन साहब की कारगुजारी जिन्ना कुछ कह चुके ने, उन्होंने शब्दों वापस लेना, उन्होंने गल्लां वापस लेना, हुण भावें वह पीपीसीसी प्रधानगी लैण तो बाद भी उन्हां वास्ते बड़ा औखा होएगा, क्योंकि या तो उन्हां मुद्दियां दा उन्हां मसलियां दा हल लभणगे सिद्धू साहब, हल कराणगे सिद्धू साहब, नहीं तो फिर यह काढ़ो कलेश होर ज़्यादा शुरू होएगा। और आने वाले 6-7 महीनों के जिहड़ी असी बार बार गल करते हैं कि एक म्यान दे विच दो तलवारां नहीं रह सकदी, ते तलवार इक्को ही रह जाएगी लगता है। चलो ठीक है सर, मैं वापस आऊँगा। माली साहब सर एक खाली थान इन्होंने भरी है, तुहाडे कोले है सर कोई शब्द जिहड़ा खाली थान च भर सको तुसीं? मैं कह रहा कलेश मुकूगा, शुरू की होगा? माली साहब विचारां दी लड़ाई नूं कलेश कहना पहली गल दुरुस्त नहीं, विचारां दा भेड़ा जिहड़ा ओह चलदे रहना चाहीदा, हुण विचारां दा भेड़ा जिहड़ा ओहदा निपटारा हो जू औहदिआं दे राही, पर ओह भेड़ बरकरार रहूगा। ते नवजोत सिंह सिद्धू जिहड़ा कांग्रेस हाई कमांड ने 18-31 फार्मूला ਦਿੱਤਾ ਕੈਪਟਨ ਨੂੰ, ਉਹਨੂੰ ਲਾਗੂ ਕਰਾਉਣ ਲਈ ਉਹ ਲਗਾਤਾਰ ਆਪਦਾ ਦਬਾਅ ਬਣਾਉਂਦੇ ਰਹਿਣਗੇ। ਸੋ ਇਸ ਕਰਕੇ ਲੜਾਈ ਆ ਜਿਹੜੀ ਵਿਚਾਰਾਂ ਤੇ ਮੁੱਦਿਆਂ ਤੇ ਫੋਕਸ ਹੁੰਦੀ ਰਹੂਗੀ, ਇਹਨੂੰ ਅਹੁਦਿਆਂ ਦੇ ਨਾਲ ਨਹੀਂ ਨਿਪਟਾਇਆ ਜਾ ਸਕਦਾ। ਸਿਆਸੀ ਪਾਰਟੀ ਨਾ ਮਿਆਨ ਹੁੰਦੀ ਆ ਅਤੇ ਨਾ ਆਗੂ ਉਹਦੇ ਵਿੱਚ ਤਲਵਾਰਾਂ ਹੁੰਦੇ ਨੇ, ਇੱਕ ਵਿਚਾਰ ਆ ਜਿਹੜਾ ਉਹ ਡੋਮੀਨੇਟ ਕਰਦਾ, ਉਹਦੇ ਅਨੁਸਾਰ ਪਾਰਟੀ ਚੱਲਦੀ ਆ। ਸਰ ਸਰ ਇੱਕ ਹੁਣ ਮਾਲੀ ਸਾਹਿਬ ਸਰ ਸਵਾਲ ਇਸ ਕਰਕੇ ਹੈ, ਤੁਸੀਂ ਕਹਿ ਰਹੇ ਹੋ ਕਲੇਸ਼ ਕਹਿਣਾ ਗਲਤ ਹੈ ਵਿਚਾਰਾਂ ਲੜਾਈ ਨੂੰ, ਸਰ ਜਦੋਂ ਸੀਐਮ ਸਾਹਿਬ ਇਹ ਖੁਦ ਕਹਿ ਚੁੱਕੇ ਹੋਣ ਕਿ ਨਵਜੋਤ ਸਿੰਘ ਸਿੱਧੂ ਸੀਐਮ ਬਣਨਾ ਚਾਹੁੰਦਾ, ਫਿਰ ਸਰ ਅਸੀਂ ਇਹਨੂੰ ਕਲੇਸ਼ ਨਾ ਕਹੀਏ ਤਾਂ ਕੀ ਕਹੀਏ? ਸਰ ਕੋਈ ਗੁਨਾਹ
ਮਹਾਰਾਜਾ ਧੁਰੋਂ ਲਿਖਾ ਕੇ ਲਿਆਇਆ ਵੀ ਇਹੀ ਮੁੱਖ ਮੰਤਰੀ ਬਣੋ, ਕੋਈ ਹੋਰ ਅੱਛਾ ਨਹੀਂ ਪਾਲ ਸਕਦਾ। ਹੁਣ ਹੁਣ ਰਾਜੇ ਆ ਜਿਹੜੇ ਉਹ ਰਾਣੀਆਂ ਨੀ ਪੇਟੋ ਜੰਮਣਗੇ, ਵੋਟ ਬਕਸੇ ਦੇ ਵਿੱਚੋਂ ਜੰਮਣਗੇ। ਕਲੇਸ਼ ਵਾਲੇ ਸ਼ਬਦ ਨਾਲ ਤੁਸੀਂ ਵੀ ਇਤਫਾਕ ਨਹੀਂ ਰੱਖੋਗੇ ਮੈਨੂੰ ਲੱਗਦਾ, ਸਾਰੇ ਡਿਨਾਈ ਕਰਦੇ ਪਏ ਕਲੇਸ਼ ਵਾਲੇ ਸ਼ਬਦ ਨੂੰ। ਸਰ ਇਹ ਕਲੇਸ਼ ਦੇ ਵਿਚਾਲੇ ਮੇਰਾ ਸਵਾਲ ਇਹ ਹੈ ਸਰ ਕਿ ਕਲੇਸ਼ ਤੋਂ ਬਾਅਦ ਅਗਲਾ ਅਧਿਆਇ ਕਿਹੜਾ ਸ਼ੁਰੂ ਹੋਊਗਾ, ਸ਼ੁਰੂ ਕੀ ਹੋਊਗਾ? ਡਾਟਾ ਗਰਗ ਤੁਹਾਡੇ ਕੋਲ ਹੈ ਸਰ ਖਾਲੀ ਥਾਂ ਸ਼ਬਦ ਭਰਨ ਲਈ ਕੋਈ? ਦੇਖੋ ਮੈਨੂੰ ਤਾਂ ਇਹ ਲੱਗਦਾ ਵੀ ਇਹ ਸੱਚੀ ਮੁੱਚੀ ਕਲੇਸ਼ ਵਰਗੇ ਸਿਸਟਮ ਹੈ, ਕਿਉਂਕਿ ਚਾਹੇ ਵਿਚਾਰਾਂ ਦੀ ਲੜਾਈ ਹੈ ਪਰ ਵਿਚਾਰਾਂ ਦੀ ਲੜਾਈ ਜਿਸ ਪਾਸੇ ਨੂੰ ਇਹ ਵਜਾਈ ਜਾਂਦੇ ਨੇ, ਵਿਚਾਰਾਂ ਦੀ ਲੜਾਈ ਤਾਂ 4.5 ਸਾਲ ਤੋਂ ਲਗਾਤਾਰ ਚੱਲਣੀ ਚਾਹੀਦੀ ਸੀ। ਉਹਦੇ 'ਚ ਕਦੇ ਇੱਧਰ ਹੋ ਜਾਓ, ਕਦੇ ਇੱਧਰ ਹੋ ਜਾਓ, ਕਦੇ ਕੁਛ ਕਰ ਲਓ, ਕਦੇ ਚੁੱਪ ਕਰ ਜਾਓ, ਇਹ ਜਿਹੜੀ ਹੈ ਇਹ ਕਲੇਸ਼ ਹੀ ਹੁੰਦਾ। ਕਲੇਸ਼ ਹੋਰ ਹੁੰਦਾ ਕੀ ਹੈ? ਵਿਚਾਰਾਂ ਦੀ ਲੜਾਈ ਕਰਨੀ ਤਾਂ ਡਟ ਕੇ ਕਰਦੇ ਰਹਿੰਦੇ, ਕਿਸੇ ਨੇ ਨਹੀਂ ਰੋਕਿਆ ਸੀ ਹੁਣ ਤੱਕ, ਤੇ ਹੁਣ 6 ਮਹੀਨੇ ਰਹਿ ਗਏ ਨੇ ਚੋਣ 'ਚ, ਤੇ ਹੁਣ ਇਹ ਜਿਹੜੀ ਵਿਚਾਰਾਂ ਦੀ ਲੜਾਈ ਹੈ ਇਹ ਇਹਨਾਂ ਨੂੰ ਨਾ, ਚਾਹੇ ਇਹਨੂੰ ਵਿਚਾਰਾਂ ਦੀ ਲੜਾਈ ਕਹਿ ਲਓ ਚਾਹੇ ਆਪਸੀ ਦੋ ਬੰਦਿਆਂ ਦਾ ਭੇਟ ਕਹਿ ਲਓ, ਇਹ ਇਹਨਾਂ ਨਾ ਇਸ ਪਾਰਟੀ ਨੂੰ ਵੀ ਲੈ ਕੇ ਬੈਠੇਗਾ। ਇਹ ਮੁੱਕਣੀ ਮੱਕਣੀ ਨਹੀਂ ਹੈ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਨਹੀਂ ਡਾਕਟਰ ਗਰਗ, ਇਹ ਇੱਕ ਸਵਾਲ ਮੈਂ ਤੁਹਾਨੂੰ ਇਹ ਕਰਨਾ ਚਾਹੁੰਦਾ, ਜੇ ਨਵਜੋਤ ਸਿੰਘ ਸਿੱਧੂ ਨੂੰ ਇਹ ਵੱਡਾ ਅਹੁਦਾ ਦੇ ਦਿੰਦੇ ਆ, PPCC ਦਾ ਪ੍ਰੈਜ਼ੀਡੈਂਟ ਲਾ ਦਿੰਦੇ ਆ, ਮੇਰਾ ਸਵਾਲ ਹੈ ਡਾਕਟਰ ਗਰਗ ਕਿ ਇਹ ਜਾਖੜ ਸਾਹਿਬ ਨੂੰ ਹਟਾਉਣ ਦੀ ਲੜਾਈ ਸੀ ਹੈ ਕਿ ਲੜਾਈ ਕੀ ਸੀ ਸਰ? ਸਰ ਪੰਜਾਬ ਤਾਂ ਮੈਨੂੰ ਕਿਤੇ ਦਿਖਦਾ ਨਹੀਂ ਪਿਆ ਇਹਦੇ 'ਚ, ਜੇ ਤੁਹਾਨੂੰ ਦਿਖਦਾ ਸਰ ਮੈਨੂੰ ਵੀ ਦਿਖਾ ਦਿਓ। ਨਹੀਂ ਇਹ ਪੰਜਾਬ ਦੀ ਲੜਾਈ ਹੈ ਹੀ ਨਹੀਂ, ਕਦੇ ਚਾਹੇ ਜਾਖੜ ਸਾਹਿਬ ਨੂੰ ਹਟਾਉਣਾ ਸੀ, ਚਾਹੇ ਤਿਵਾੜੀ ਜੀ ਨੂੰ ਇਹਨਾਂ ਨੇ ਅੱਗੇ ਕਰਿਆ ਸੀ ਕੈਪਟਨ ਸਾਹਿਬ ਨੇ, ਵੀ ਫਿਰ ਚਾਹੇ ਹਿੰਦੂ ਤੇ ਸਿੱਖ ਚਿਹਰੇ ਦਾ ਸਵਾਲ ਪੈਦਾ ਕਰਤਾ, ਕਾਂਗਰਸ ਨੇ ਕਿਹੜਾ ਐਸਾ ਸਵਾਲ ਨਹੀਂ ਪੈਦਾ ਕਰਿਆ ਜਿਹੜਾ ਇਸ ਸੂਬੇ ਦੀ ਸਿਆਸਤ ਨੂੰ, ਇੱਥੋਂ ਦੇ ਲੋਕਾਂ ਨੂੰ ਕਮਨਲਾਈਜ਼ ਨਾ ਕਰੇ। ਠੀਕ, ਇਹ ਜਦ ਜਾਖੜ ਸਾਹਿਬ ਨੂੰ ਹਟਾਉਣ ਦੀ ਗੱਲ ਆਈ ਤਿਵਾੜੀ ਸਾਹਿਬ ਨੂੰ ਅੱਗੇ ਕਰਕੇ, ਉਦੋਂ ਬਾਅਦ ਇਹਨਾਂ ਆਖਿਆ ਜੇ ਸਿੱਧੂ ਨੂੰ ਬਣਾਓਗੇ ਤਾਂ ਜੀ ਦੋ ਸਿੱਖ ਅੱਗੇ ਆ ਜਾਣਗੇ। ਇਹ ਜਦ ਸਵਾਲ ਹੀ ਇਹਨਾਂ ਨੇ ਸਿੱਖ ਹਿੰਦੂ ਮੁਸਲਮਾਨ ਈਸਾਈ ਵਾਲਾ ਕਰਨਾ ਸ਼ੁਰੂ ਕਰਤਾ, ਤੇ ਕੋਈ ਬਾਕੀ ਇਹਨਾਂ ਨੂੰ ਕਿਸੇ ਤਰ੍ਹਾਂ ਘੱਟ ਨਹੀਂ ਹੈ, ਇਹ ਸਵਾਲ ਜਿਹੜੇ ਖੜੇ ਕਰੇ ਨੇ ਇਹ ਨੈਗੇਟਿਵ ਸਵਾਲ ਖੜੇ ਕਰੇ ਨੇ। ਠੀਕ, ਅਰਜੀਤ ਪਾਸਕਾ ਜੀ, ਤੁਹਾਨੂੰ ਇਹ ਲੱਗਦਾ ਕਿ ਪੰਜਾਬ ਫੋਕਸ ਵਿੱਚ ਨਹੀਂ ਹੈਗਾ ਗਾ, ਇੱਕ ਏਜੰਡਾ ਫੋਕਸ ਵਿੱਚ ਆ ਜਿਹਦੇ ਵਿੱਚ ਕੁਰਸੀ ਵੀ ਹੈ, ਜਿਹਦੇ ਵਿੱਚ ਕਮਿਊਨਲ ਏਜੰਡਾ ਵੀ ਹੈ, ਡਟ ਕਰਕੇ ਕਹਿ ਰਹੇ ਅਰਜੀਤ ਪਾਸਕਰ? ਬਿਲਕੁਲ, ਅਸੀਂ ਅਗਰ ਇਹਨੂੰ ਵਿਚਾਰਾਂ ਦੀ ਲੜਾਈ ਕਹੀਏ ਤੇ ਸ਼ਾਇਦ ਅਸੀਂ ਥੋੜਾ ਜਿਹਾ ਗਲਤ ਹੈਗੇ ਆ, ਕਿਉਂਕਿ ਸਿੱਧੂ ਉਹਨਾਂ ਨੇ ਜਿਹੜੇ ਸੀਰੀਜ਼ ਆਫ ਇੰਟਰਵਿਊ ਦਿੱਤੇ ਸੀਗੇ ਉਹਨਾਂ ਦੇ ਵਿੱਚ ਸਿੱਧਾ ਸਿੱਧਾ ਸਿਸਟਮ ਜਿਹੜਾ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ ਨਵਾਂ ਨਾਂ ਪਾਇਆ ਸੀਗਾ ਕਿ ਜੋ ਵੀ ਚੰਗੀਆਂ ਪ੍ਰਪੋਜ਼ਲ ਉਹਨਾਂ ਨੇ ਸਰਕਾਰ ਨੂੰ ਦਿੱਤੀਆਂ ਐਜ਼ ਏ ਲੋਕਲ ਬੋਡੀਜ਼ ਮਿਨਿਸਟਰ, ਉਹ ਸਿਸਟਮ ਨੇ ਇੰਪਲੀਮੈਂਟ ਨਹੀਂ ਹੋਣ ਦਿੱਤੀਆਂ, ਸਿਸਟਮ ਨੇ ਹਮੇਸ਼ਾ ਕਿਹਾ ਨੋ। ਔਰ ਦੂਜਾ 75-25 ਦਾ ਜਿਹੜਾ ਐਲੀਗੇਸ਼ਨ ਸੀਗਾ ਉਹ ਵਿਚਾਰਾਂ ਦੀ ਲੜਾਈ ਨਹੀਂ ਹੈ, ਉਹ ਸਿੱਧਾ ਸਿੱਧਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਉੱਤੇ ਸਿੱਧੂ ਉਹਨਾਂ ਦਾ ਆਰੋਪ ਸੀਗਾ ਕਿ ਮਿਲੀ ਭੁਗਤ ਦੀ ਰਾਜਨੀਤੀ ਕੈਪਟਨ ਸਾਹਿਬ ਕਰ ਰਹੇ ਨੇ, ਭਾਵੇਂ ਡਰੱਗ ਦੇ ਇਸ਼ੂ ਨੂੰ ਨਾ ਅੱਗੇ ਲੈ ਕੇ ਜਾ ਕੇ ਔਰ ਬੇਅਦਬੀਆਂ ਦੇ ਮੁੱਦੇ ਤੇ ਇਨਸਾਫ਼ ਨਾ ਦੇ ਕੇ। ਯਾਨੀ ਇਹ ਐਲੀਗੇਸ਼ਨ ਵਿਚਾਰਾਂ ਦੀ ਲੜਾਈ ਤੋਂ ਕਾਫ਼ੀ ਉੱਤੇ ਦੇ ਐਲੀਗੇਸ਼ਨ ਹੈਗੇ ਆ, ਜਾਂ ਤਾਂ ਕੈਪਟਨ ਸਾਹਿਬ ਨੂੰ ਪਾਕ ਸਾਫ਼ ਹੋਣਾ ਹੋਏਗਾ ਕਿ ਸਿੱਧੂ ਹੋਣਾ ਦੇ ਜਿਹੜੇ ਵੀ ਐਲੀਗੇਸ਼ਨ ਸੀਗੇ ਉਹ ਗਲਤ ਸੀਗੇ, ਏਦਾਂ ਕੁਛ ਨਹੀਂ ਸੀਗਾ। ਔਰ ਸਿੱਧੂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਪਏਗੀ ਮੇਰੇ ਲਾਏ ਹੋਏ ਐਲੀਗੇਸ਼ਨ ਗਲਤ ਸੀਗੇ, ਤਾਂ ਤੇ ਇਹ ਇਕੱਠੇ ਚੱਲ ਸਕਦੇ। ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਐਲੀਗੇਸ਼ਨ ਕਹਿੰਦੇ ਸਹੀ ਆ, ਕਹਿੰਦੇ ਗਲਤ ਆ, ਨਿਤਾਰਾ ਇੱਥੇ ਜਾ ਕੇ ਕਾਂਗਰਸ ਦਾ ਮੁੱਕ ਸਕਦਾ, ਪਰ ਪੰਜਾਬ ਦਾ ਨਿਤਾਰਾ ਕਿੱਥੇ ਹੋਵੇਗਾ? ਸਵਾਲ ਤਾਂ ਪੰਜਾਬ ਦਾ, ਜਿਹੜੇ ਪੰਜਾਬ ਨਾਲ ਵਾਅਦੇ ਕੀਤੇ ਗਏ ਸੀਗੇ, ਕੀ ਚਾਹੁੰਦਾ ਹੈ ਪੰਜਾਬ, ਕੈਪਟਨ ਦੀ ਸਰਕਾਰ, ਉਹ ਵਾਅਦਿਆਂ ਦਾ ਕੀ ਬਣੇਗਾ? ਸਵਾਲ ਇੱਥੇ ਆ ਕੇ ਰੁਕਦਾ, ਵਾਪਸ ਆ ਰਿਹਾ। ਸਵਾਲ ਇਹ ਪੁੱਛ ਰਿਹਾ ਕਿ ਪੰਜਾਬ ਸਿੱਧੂ ਕੈਪਟਨ ਦਾ ਮਸਲਾ ਸੁਲਝਾਉਣ 'ਚ ਹਾਈਕਮਾਂਡ ਕਿੱਥੇ ਉਲਝ ਗਈ? ਮਾਲੀ ਸਾਹਿਬ, ਮੈਂ ਤੁਹਾਡੇ ਕੋਲ ਸਵਾਲ ਲੈਣਾ ਚਾਹੁੰਦਾ, ਤੁਸੀਂ ਕਹਿ ਰਹੇ ਵਿਚਾਰਾਂ ਦੀ ਲੜਾਈ ਹੈ, ਸਰ ਤੁਸੀਂ ਆਪਦੇ ਇੱਕ ਹੱਦ ਤੱਕ ਉਸ ਨੂੰ ਕਹਿ ਸਕਦੇ ਹੋ ਵਿਚਾਰਾਂ ਦੀ ਲੜਾਈ ਹੈਗੀ ਹੈ, ਪਰ ਇਹ ਵਿਚਾਰਾਂ ਦੀ ਲੜਾਈ ਵਿੱਚ ਸਿੱਧੂ ਸਾਹਿਬ ਕੁਛ ਹੋਰ ਵੀ ਕਹਿ ਸਕਦੇ ਸੀ ਹਾਈਕਮਾਂਡ ਨੂੰ, ਪ੍ਰਧਾਨਗੀ ਦੇ ਮੁੱਦੇ 'ਤੇ ਹੀ ਕਿਉਂ ਅੜੇ ਰਹੇ ਹੋ? ਮੇਰਾ ਸਵਾਲ ਹੈ ਮਾਲੀ ਸਾਹਿਬ ਤੁਹਾਨੂੰ। ਦੇਖੋ ਜੀ, ਕੌਣ ਕਿਹੜੀ ਗੱਲ 'ਤੇ ਅੜਿਆ ਰਿਹਾ ਇਹਦੇ ਬਾਰੇ ਤਾਂ ਮੈਨੂੰ ਜਾਣਕਾਰੀ ਨਹੀਂ, ਪਰ ਮੈਨੂੰ ਸਿੱਧੂ ਦਾ ਇਹ ਬਿਆਨ ਪਤਾ, ਉਹਨੇ ਕਿਹਾ ਮੇਰਾ ਆਹ ਏਜੰਡਾ ਜੋ ਮੈਂ ਵਿਜ਼ਨ ਪੰਜਾਬ ਲੈ ਕੇ ਆ ਰਿਹਾ
जो मैं वख वख मौके करता रहा इन लागू करन कैप्टन साहब मैं पिछे लगन तैयार हाँ हुण इहनू तुसीं डिप्लोमेसी भी कह सकते हो। मैनू एक गल समझ नहीं आ रही भी विचारां दी लड़ाई हुंदी की आ, विचारां दी लड़ाई हुंदी आ जदों तुसीं अल्टरनेटिव गल करदे हो, जदों तुसीं मिली भुगत दी गल करदे हो, इह विचारां दी लड़ाई आ ना जी। भी तुसीं मुद्दिआं ते कह के आए साडी आ राजनीति हो आ पालसी हो, ਤੁਸੀਂ ਉਹੀ ਬਾਦਲ ਕਹਿੰਦੇ ਸਾਰੀ ਪੁਰਾਣੀ ਰਾਜ। ਚਲੋ ਮਾਲੀ ਸਾਹਿਬ ਮੈਂ ਤੁਹਾਡੀ ਮਾਲੀ ਸਾਹਿਬ ਮੈਂ ਤੁਹਾਡੀ ਗੱਲ ਮੰਨ ਕੇ ਅੱਗੇ ਤੁਰਦਾ ਸਰ, ਵੀ ਵਿਚਾਰਾਂ ਦੀ ਲੜਾਈ ਆ, ਵੀ ਭਾਈ ਤੁਸੀਂ ਆਹ ਕਹਿ ਕੇ ਪੰਜਾਬ ਨੂੰ 75-25 ਵਾਲੇ ਫਾਰਮੂਲੇ 'ਤੇ ਸਵਾਲ ਖੜਾ ਹੋ ਗਿਆ। ਮਾਲੀ ਸਾਹਿਬ ਹੁਣ ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿਣ ਨੂੰ ਤਿਆਰ ਹੋ ਜਾਣਗੇ ਕਿ ਕੈਪਟਨ ਅਮਰਿੰਦਰ ਸਿੰਘ ਸਹੀ ਕਰਦੇ ਪਏ ਸਾਰਾ ਕੁਛ, ਕਿਉਂਕਿ ਹੁਣ ਤਾਂ ਜੇ ਪ੍ਰਧਾਨ ਬਣਦੇ ਆ ਉਹਨਾਂ ਨੂੰ ਇਹ ਕਹਿਣਾ ਪਊਗਾ, ਮਜਬੂਰੀ ਹੋ ਜੂਗੀ, ਜਾਂ ਸਿੱਧੂ ਸਾਹਿਬ ਫਿਰ ਟਵੀਟ ਕਰਨਗੇ ਆਹ ਨਹੀਂ ਕੀਤਾ ਉਹ ਨਹੀਂ ਕੀਤਾ। ਮਾਲੀ ਸਾਹਿਬ ਸਿੱਧੂ ਸਾਹਿਬ ਕੀ ਕਹਿਣਗੇ ਇਹਦੇ ਬਾਰੇ ਨਹੀਂ ਮੈਂ ਦੱਸ ਸਕਦਾ, ਪਰ ਜੋ ਹੁਣ ਤੱਕ ਦਾ ਉਹਨਾਂ ਦਾ ਚੱਲਣਾ ਉਹ ਬਿਲਕੁਲ ਉਹੀ ਗੱਲਾਂ ਕਹਿਣਗੇ ਵੀ 18-31 ਜਿਹੜਾ ਪ੍ਰੋਗਰਾਮ ਦਿੱਤਾ ਕੈਪਟਨ ਸਰਕਾਰ ਨੂੰ ਲਾਗੂ ਕਰਨ ਲਈ ਉਹ ਲਾਗੂ ਕਰਨਾ ਚਾਹੀਦਾ ਸੀ, ਉਹਨੂੰ ਲਾਗੂ ਕਰਨ ਲਈ ਉਹ ਆਪਣਾ ਦਬਾਅ ਬਣਾਉਣਗੇ, ਵਾਰ ਵਾਰ ਦਖਲ ਦੇਣਗੇ। ਉਸ ਤਰ੍ਹਾਂ ਵੀ ਮੈਂ ਜੋ ਕਿਹਾ ਸੀ ਉਹ ਗਲਤ ਸੀ ਜਾਂ ਮੈਂ ਉਹ ਵਾਪਸ ਲੈਣਾ, ਕਿਸੇ ਨੇ ਵਾਪਸ ਨਹੀਂ ਲੈਣਾ, ਨਾ ਕੋਈ ਵਾਪਸ ਲੈਂਦਾ ਹੁੰਦਾ। ਦੋਹੇ ਧਿਰਾਂ ਦੇ ਵਿੱਚ ਇੱਕ ਸੰਤੁਲਨ ਬਣੂਗਾ, ਉੱਥੇ ਅਗਲਾ ਸੰਘਰਸ਼ ਆ ਜਿਹੜਾ ਫਿਰ ਚੱਲੂਗਾ। ਚਲੋ ਮਾਲੀ ਸਾਹਿਬ ਮੈਂ ਇੱਕ ਚੀਜ਼ ਸਮਝਣਾ ਚਾਹੁੰਦਾ, ਮੈਨੂੰ ਨਹੀਂ ਪਤਾ ਸਰ ਉਹਨਾਂ ਨੇ ਕੀ ਬਣਨਾ। ਜੋ ਹਰੀਸ਼ ਰਾਵਤ ਹਰਾ ਨੇ ਇਸ਼ਾਰਾ ਕੀਤਾ ਉਹ ਇਸ਼ਾਰੇ ਚੱਲਦੇ ਪਏ ਸਰ, ਇੱਥੇ 5 ਇਸ਼ਾਰੇ ਹੀ ਚਲਾ ਰਹੇ ਹਾਂ। ਮਾਲੀ ਸਾਹਿਬ ਜਾਖੜ ਸਾਹਿਬ ਪ੍ਰਧਾਨ ਸੀ ਜਾਂ ਪ੍ਰਧਾਨ ਹੈ ਇਹ ਬਾਅਦ ਦਾ ਸਵਾਲ ਹੈ, ਪਰ ਜਾਖੜ ਸਾਹਿਬ ਨਾਲ ਇੱਕ ਇੰਸੀਡੈਂਟ ਹੋ ਚੁੱਕਿਆ, ਉਹਨਾਂ ਨੂੰ ਐਂਟਰੀ ਨਹੀਂ ਮਿਲੀ ਸੀ, ਜਾਖੜ ਸਾਹਿਬ ਗੁੱਸੇ ਹੋ ਗਏ ਸੀਗੇ। ਜਾਖੜ ਸਾਹਿਬ ਵਰਗੇ ਪ੍ਰਧਾਨ ਹੋਣਗੇ ਸਿੱਧੂ ਸਾਹਿਬ, ਜਾਂ ਸਿੱਧੂ ਸਾਹਿਬ ਮਿਲਣਗੇ ਹੀ ਨਹੀਂ ਕੈਪਟਨ ਅਮਰਿੰਦਰ ਸਿੰਘ ਨੂੰ? ਮਾਲੀ ਸਾਹਿਬ ਦੇਖੋ ਜੀ, ਮਿਲਣਗੇ ਵੀ, ਤਾਲਮੇਲ ਵੀ ਹੋਊ, ਗੱਲਾਂ ਵੀ ਕਰਨੀਆਂ ਪੈਣਗੀਆਂ, ਇਹ ਤਾਂ ਕੋਈ ਰੌਲਾ ਨਹੀਂ। ਜਦੋਂ ਇੱਕ ਲੜਾਈ ਹੁੰਦੀ ਆ, ਇੱਕ ਨਵਾਂ ਰੋਲ ਜਦੋਂ ਮਿਲਦਾ ਤਾਂ ਉਹਦੇ ਵਿੱਚੋਂ ਨਵੀਆਂ ਗੱਲਾਂ ਉੱਭਰਦੀਆਂ ਹੁੰਦੀਆਂ, ਉਹ ਉੱਭਰਨਗੀਆਂ। ਦੂਜੀ ਗੱਲ ਸਹੀ ਆ, ਕਾਂਗਰਸ ਹਾਈ ਕਮਾਂਡ ਨੇ ਜਾਂ ਸਿੱਧੂ ਦੇ ਵਿਰੋਧੀਆਂ ਨੇ ਇਹਨੂੰ ਅਹੁਦੇ ਦੀ ਲੜਾਈ ਬਣਾ ਕੇ ਪੇਸ਼ ਕੀਤਾ, ਅਹੁਦੇ ਵਜੋਂ ਹੱਲ ਕਰਨਾ ਚਾਹੁੰਦੇ ਆ। ਪਰ ਇਹ ਹਕੀਕਤ ਆ, ਜਦੋਂ ਕਿਸੇ ਨੂੰ ਅਹੁਦਾ ਦਿੱਤਾ ਜਾਂਦਾ, ਜੋ ਵੀ ਉਹਦੇ ਵਿਚਾਰ ਨੇ ਉਹਨਾਂ ਨੂੰ ਮਾਨਤਾ ਦਿੱਤੀ ਜਾਂਦੀ ਆ ਉਨੀ ਕੁ। ਚਲੋ ਅਰਜੀ ਭਾਸਕਰ, ਵਿਚਾਰ ਨੂੰ ਮਾਨਤਾ ਮਿਲਦੀ ਹੈ ਜਦੋਂ ਅਹੁਦਾ ਮਿਲਦਾ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ? ਬਿਲਕੁਲ, ਵਿਚਾਰ ਨੂੰ ਮਾਨਤਾ ਮਿਲਦੀ ਹੈ, ਕਾਰਨ ਕਿ ਸਿੱਧੂ ਉਹਨਾਂ ਨੂੰ ਜਿਹੜਾ PPCC ਪ੍ਰਧਾਨ ਬਣਾਇਆ ਜਾ ਰਿਹਾ ਹੈ ਉਹਦੇ ਪਿੱਛੇ ਕੈਪਟਨ ਸਾਹਿਬ ਦੀ ਰਜਾਮੰਦੀ ਨਹੀਂ ਹੈਗੀ, ਇਹ ਜੱਗ ਜ਼ਾਹਿਰ ਹੈ। ਕੈਪਟਨ ਸਾਹਿਬ ਦੀ ਰਜਾਮੰਦੀ ਤੋਂ ਬਗੈਰ PPCC ਪ੍ਰਧਾਨ ਬਣਨ ਤੋਂ ਬਾਅਦ ਸਿੱਧੂ ਉਹਨਾਂ ਏਜੰਡਿਆਂ ਦੀ ਗੱਲ ਕਰਦੇ ਰਹਿਣਗੇ ਜਿਹਨਾਂ ਏਜੰਡਿਆਂ ਦੇ ਉੱਤੇ ਉਹਨਾਂ ਨੇ ਸੀਰੀਜ਼ ਆਫ ਪ੍ਰੈਸ ਕਾਨਫਰੰਸ ਜਾਂ ਇੰਟਰਵਿਊ ਕੀਤੇ ਸੀਗੇ, ਇਹ ਇੱਕ ਵੱਡਾ ਸਵਾਲ ਹੈ। ਨਹੀਂ ਅਰਜੀਵ ਜੀ, ਜੇ ਕੈਪਟਨ ਸਾਹਿਬ ਦੀ ਰਜਾਮੰਦੀ ਨਹੀਂ ਹੈਗੀ, ਮੈਂ ਤੁਹਾਡੀ ਗੱਲ ਨਾਲ ਅੱਗੇ ਤੁਰਦਾ, ਇਹਦਾ ਮਤਲਬ ਮੰਨ ਕੇ ਚੱਲੀਏ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਯੂਥ ਕਾਂਗਰਸ ਦੇ ਪ੍ਰਧਾਨਗੀ ਵਾਲੇ ਬਿਆਨ ਦਿੱਤਾ ਸੀਗਾ ਕਿ ਮੈਂ 2022 ਵੀ ਲੜੂੰਗਾ, ਹੋ ਸਕਦਾ ਕਿ ਉਹ ਕੱਲ੍ਹ ਨੂੰ ਕਹਿ ਦੇਣ ਕਿ ਮੈਂ ਨਵਜੋਤ ਸਿੰਘ ਸਿੱਧੂ ਦੀ ਪ੍ਰਧਾਨਗੀ ਦੇ ਅੰਡਰ 2022 ਨਹੀਂ ਲੜੂੰਗਾ। ਭਾਸਕਰ ਸਾਹਿਬ, ਇਹ ਹੋ ਸਕਦਾ? ਬਿਲਕੁਲ ਬਿਲਕੁਲ, ਔਰ ਇੱਥੇ ਤੱਕ ਜਿਹੜਾ ਹਰੀਸ਼ ਰਾਵਤ ਉਹਨਾਂ ਦਾ ਬਿਆਨ ਨੂੰ ਅਗਰ ਧਿਆਨ ਨਾਲ ਸੁਣੋ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੈਪਟਨ ਸਾਹਿਬ ਮੁੱਖ ਮੰਤਰੀ ਦੇ ਤੌਰ ਤੇ 2022 ਤੱਕ ਕੰਟੀਨਿਊ ਰਹਿਣਗੇ। ਜਦ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ 2022 ਤੋਂ ਬਾਅਦ ਸਿੱਧੂ ਮੁੱਖ ਮੰਤਰੀ ਬਣਨਗੇ ਕਿ ਕੈਪਟਨ ਅਮਰਿੰਦਰ ਸਿੰਘ, ਉੱਥੇ ਉਹਨਾਂ ਨੇ ਕਿਹਾ ਕਿ ਇਹ ਹਾਈਕਮਾਨ ਦਾ ਪ੍ਰੈਰੋਗੇਟਿਵ ਹੈਗਾ, ਇਹਦੇ ਬਾਰੇ 'ਚ ਮੈਂ ਕੁਛ ਨਹੀਂ ਕਹਿ ਸਕਦਾ। ਯਾਨੀ ਇਹ ਗੱਲ ਤੈਅ ਵੇ ਕਿ 2022 ਦੇ ਵਿੱਚ ਕਿਹਨੂੰ CM ਵਜੋਂ ਪ੍ਰੋਜੈਕਟ ਕੀਤਾ ਜਾਏਗਾ, ਹਜੇ ਇਹ ਗੱਲ ਫਾਈਨਲ ਨਹੀਂ ਹੈ। ਚਲੋ ਡਾਕਟਰ ਗਰਗ, ਤੁਹਾਨੂੰ ਸਰ ਇਹ ਸਾਰੇ ਘਟਨਾਕ੍ਰਮ ਤੋਂ ਕੀ ਲੱਗਦਾ, ਨਵਜੋਤ ਸਿੰਘ ਸਿੱਧੂ ਨੂੰ ਪ੍ਰੋਜੈਕਟ ਨਾ ਕਰਕੇ ਜੇ PPCC ਦਾ ਪ੍ਰੈਜ਼ੀਡੈਂਟ ਥਾਪ ਦਿੱਤਾ ਜਾਂਦਾ, ਇਹਦਾ ਮਤਲਬ ਜਦੋਂ ਜੇ ਚੋਣਾਂ ਦੇ ਵਿੱਚ ਨਤੀਜੇ ਕਾਂਗਰਸ ਦੇ ਹੱਕ ਵਿੱਚ ਆਉਂਦੇ ਆ ਤਾਂ ਸਿੱਧੂ ਸਾਹਿਬ ਇਹ ਦਾਅਵਾ ਠੋਕਣਗੇ ਪ੍ਰਧਾਨ ਮੈਂ ਸੀ, ਜਿਤਾਇਆ ਮੈਂ? ਡਾਕਟਰ ਗਰਗ, ਇਹੋ ਜਿਹੀ ਇਕੁਏਸ਼ਨ ਤੁਸੀਂ ਦੇਖ ਰਹੇ ਹੋ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਕੀਤੇ ਕੰਮਾਂ 'ਤੇ ਜਾਂ 18-31 ਪ੍ਰੋਗਰਾਮ ਨੂੰ 5-6 ਮਹੀਨਿਆਂ ਦੇ ਵਿੱਚ ਇਨ ਬਿਨ ਲਾਗੂ ਕਰਨ 'ਤੇ ਕੈਪਟਨ ਅਮਰਿੰਦਰ ਸਿੰਘ ਦਾ ਪਲੜਾ ਭਾਰੀ ਰਹੂਗਾ? ਡਾਕਟਰ ਗਰਗ, ਵੈਸੇ ਹੈ ਤਾਂ ਭਵਿੱਖਬਾਣੀ ਆ ਸਰ, ਪਰ ਇਹ ਸਵਾਲ ਸਰ ਸੱਥਾਂ ਵਿੱਚ ਗੂੰਜਦੇ ਪਏ ਤਾਂ ਪੁੱਛ ਰਿਹਾ। ਨਹੀਂ ਨਹੀਂ, ਕੋਈ ਨਹੀਂ, ਅਸੈਸਮੈਂਟ ਹਮੇਸ਼ਾ ਹੀ ਹੁੰਦੀ ਆ ਚਾਹੇ ਉਹ ਕੁਛ ਵੀ ਹੋਵੇ। ਪਹਿਲੀ ਗੱਲ ਇਹ ਕਹਿਣਾ ਵੀ 6 ਮਹੀਨਿਆਂ 'ਚ 18-31 ਪ੍ਰੋਗਰਾਮ ਦਾ ਕੋਈ ਇਹ ਗੋੜੇ ਚੋਕੂ ਨਹੀਂ ਵੀ ਨਹੀਂ ਕੱਤੀ ਜਾਣੀ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਣ। ਠੀਕ, ਸੋ ਕੋਈ ਇਹ ਕਿਹੜੇ ਮਾਫੀ ਨੇ ਬੰਦ ਕਰ ਲੈਣਗੇ, ਕੀ ਕਰ ਲੈਣਗੇ, ਜੇ ਬਹੁਤ ਜ਼ਿਆਦਾ ਉਹ ਕੁੱਟਮਾਰ 'ਚ ਪੈ ਜਾਣਗੇ ਤਾਂ ਦੂਜੇ ਪਾਸੋਂ ਰੋਸ, ਕਿਉਂਕਿ ਹੁਣ ਜਿਹੜੀ ਚੋਣ ਨੇੜੇ ਆ ਰਹੀ ਹੈ ਹਰੇਕ ਨਾਲ ਇਹ ਨਰਮ ਗੋਸ਼ਾ ਰੱਖਣਗੇ, ਇਹ ਸਖਤੀ ਉਸ ਪਾਸੇ ਨੂੰ ਜਾ ਹੀ ਨਹੀਂ ਸਕਦੇ। ਅਤੇ ਦੂਜੀ ਗੱਲ ਇਹ ਹੈ ਵੀ ਜੇ ਸਿੱਧੂ ਸਾਹਿਬ ਪ੍ਰਧਾਨ ਦੇ ਤੌਰ 'ਤੇ ਉਹ ਸਮਝਦੇ ਨੇ ਵੀ ਮੈਂ ਪ੍ਰਧਾਨ ਦੇ ਤੌਰ 'ਤੇ, ਵੈਸੇ ਕੋਈ ਇਹੀ ਜਿਹੀ ਪਹਿਲਾਂ ਬਾਜਵਾ ਸਾਹਿਬ ਵੀ ਰਹੇ ਨੇ, ਆਪਾਂ ਨੂੰ ਪਤਾ ਹੀ ਹੈ ਵੀ CMA ਜੋ ਚਾਹੁੰਦਾ ਉਹ ਕਰਦਾ ਹੈ,
ਪਰ ਸਵਾਲ ਇਹ ਹੈ ਜੇ ਇਹਨਾਂ ਦੀ ਲੜਾਈ ਕਾਇਮ ਰਹਿੰਦੀ ਹੈ ਤਾਂ ਇਹਨਾਂ ਦਾ ਕੀ ਇਹ ਜਿੱਤਣਗੇ ਜਾਂ ਇਹ ਵੀ ਇੱਕ ਸਵਾਲ ਵੱਡਾ ਬਣ ਜਾਂਦਾ ਹੈ। ਜੇ ਰੋਜ਼ ਇੱਟ ਖੜਕਾ ਰਹੇ ਲੋਕ ਇੱਟ ਖੜਕੇ ਚੋਂ ਔਖੇ ਹੋ ਜਾਂਦੇ ਨੇ ਵੀ ਇਹ ਯਾਰ ਇਹ ਤਾਂ ਲੜੀ ਜਾਂਦੇ ਨੇ ਇਹਨਾਂ ਦਾ ਕੀ ਪਤਾ ਹੈ ਚੋਣ ਦੇ ਵਿੱਚ ਕੌਣ ਆਉਂਦਾ ਕੌਣ ਨਹੀਂ ਆਉਂਦਾ ਕਿਵੇਂ ਆਉਂਦਾ ਉਹ ਸਮਾਂ ਦੱਸੇਗਾ। ਤੇ ਕੈਪਟਨ ਸਾਹਿਬ ਨੇ ਤਾਂ ਹੁਣ ਇੱਕ ਕਿਸਮ ਦਾ ਕੁੰਡਲੀ ਮਾਰ ਰੱਖੀ ਹੈ ਜੇ ਉਹਨਾਂ ਨੇ ਕਹਿਤਾ ਸੀ ਕਿ ਮੈਂ ਹੁਣ ਅਗਲੀ ਚੋਣ ਨਹੀਂ ਲੜਾਂਗਾ ਜਾਂ ਮੈਂ ਛੱਡ ਦਾਂਗਾ ਤੇ ਉਹਨਾਂ ਨੂੰ ਆ ਜਿੱਦ ਨਹੀਂ ਕਰਨੀ ਚਾਹੀਦੀ ਸੀ ਇੰਨਾ ਖਲਾਰਾ ਪਾਉਣ ਦੀ ਕੀ ਲੋੜ ਸੀ ਉਹ ਹਾਈ ਕਮਾਨ ਨੂੰ ਹੁਣ ਕਹਿ ਕੇ ਆਏ ਨੇ ਪਹਿਲਾਂ ਉਹਨਾਂ ਨੇ ਚੈਲੰਜ ਕਰਿਆ ਵੀ ਸਿੱਧੂ ਮੇਰੇ ਵਿਰੁੱਧ ਆ ਕੇ ਚੋਣ ਲੜ ਲਏ ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਕਰਨ ਦੀ ਕੀ ਲੋੜ ਸੀ ਉਹ ਕਹਿੰਦੇ ਠੀਕ ਆ ਜੀ ਮੈਂ 2 ਵਾਰੀ ਸੀਐਮ ਰਹਿ ਲਿਆ ਹੁਣ ਮੇਰਾ ਤਾਂ ਮੈਂ ਊਂ ਵੀ ਉਮਰ ਦਾ ਹਿਸਾਬ ਵੀ ਹੋ ਗਿਆ ਆਪਾਂ ਦੇਖਿਆ ਵੀ ਆ ਵੀ ਇਸ ਵਾਰੀ ਚ ਉਹਨਾਂ ਨੇ ਮੇਰਾ ਤੁਹਾਡੇ ਇਸੇ ਸਵਾਲ ਦੇ ਵਿੱਚ ਇੱਕ ਸਵਾਲ ਹੈ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਸਟੇਟਮੈਂਟ ਪਹਿਲਾਂ ਦਿੱਤੀ ਸੀ ਕਿ ਮੈਂ ਚੋਣਾਂ ਨਹੀਂ ਲੜੂੰਗਾ ਮੇਰੀ ਆਖਰੀ ਚੋਣ ਹੈ ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਨੂੰ ਹਾਈ ਕਮਾਨ ਨੇ ਕੋਟ ਕਰਕੇ ਨਵਜੋਤ ਸਿੱਧੂ ਨਾਲ ਕੋਈ ਪ੍ਰੋਮਿਸ ਤਾਂ ਨਹੀਂ ਕੀਤਾ ਸੀਗਾ ਜਿਹਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਹੁਣ ਹਾਈ ਕਮਾਨ ਦੀ ਮੰਨਣੀ ਪੈ ਗਈ ਡਟ ਕਰਕੇ ਤੁਹਾਨੂੰ ਇਉਂ ਲੱਗਦਾ ਨਹੀਂ ਇਹ ਮੈਨੂੰ ਆਇਆ ਨਹੀਂ ਹੈ ਉਹ ਤਾਂ ਜੇ ਹਾਈ ਕਮਾਨ ਦੇ ਜੇ ਨਾ ਵੀ ਬਿਆਨ ਦਿੱਤਾ ਹੁੰਦਾ ਤਾਂ ਵੀ ਜਿਹੜੀ ਕੈਪਟਨ ਸਾਹਿਬ ਦੀ ਨਾ ਪਹਿਲਾਂ ਸੀਗੀ ਵੀ ਮੈਂ ਹੁਣ ਵੱਖਰੀ ਪਾਰਟੀ ਬਣਾ ਲੂੰਗਾ ਉਹ ਤਾਕਤ ਘਟੀ ਹੋਈ ਹੈ ਉਹੀ ਜੀ ਤਾਕਤ ਹੁਣ ਉਹਨਾਂ ਲਈ ਹਾਈ ਕਮਾਂਡ ਇੰਨਾ ਡਰਦੀ ਨਹੀਂ ਹੈ ਔਰ ਜੇ ਕੈਪਟਨ ਸਾਹਿਬ ਕਿਤੇ ਜਾਣਗੇ ਵੀ ਤਾਂ ਇਹਨਾਂ ਦਾ ਕੋਈ ਬਹੁਤਾ ਵੱਟੀ ਦਾ ਨਹੀਂ ਹੈਗਾ ਇਹ ਠੀਕ ਹੈ ਵੀ ਬਾਹਰ ਚਲੇ ਜਾਣਗੇ ਤਾਂ ਫਿਰ ਆਪਾਂ ਦੇਖਿਆ ਕਈ ਨੇਤਾ ਇਸ ਤਰ੍ਹਾਂ ਦੇ ਜਦ ਪਾਰਟੀਆਂ ਚੋਂ ਨਿਕਲ ਕੇ ਜਾਂਦੇ ਨੇ ਅੱਗੋਂ ਮੁੜ ਕੇ ਉਹਨਾਂ ਦਾ ਕੀ ਹਾਲ ਹੁੰਦਾ ਸੋ ਹੁਣ ਉਹਨਾਂ ਨੂੰ ਬਹੁਤਾ ਜ਼ਿਆਦਾ ਕੈਪਟਨ ਸਾਹਿਬ ਉਸ ਉਮਰ ਦੇ ਤਕਾਜ਼ੇ ਨਾਲ ਵੀ ਸਿਆਸਤ ਦੇ ਵਿੱਚ ਵੀ ਉਸ ਪੜਾਅ 'ਤੇ ਪਹੁੰਚੇ ਹੋਏ ਨੇ ਅਜਿਹੇ ਜਿਹੇ ਉਹਨਾਂ ਨੇ ਕੰਮ ਕਰੇ ਨੇ ਉਹਦੇ ਹਿਸਾਬ ਨਾਲ ਵੀ ਇਹੋ ਜਿਹੇ ਪੜਾਅ 'ਤੇ ਪਹੁੰਚੇ ਹੋਏ ਨੇ ਵੀ ਉਹਨਾਂ ਨੂੰ ਆਪਣੇ ਆਪ ਹੀ ਇੱਜ਼ਤ ਦੇ ਨਾਲ ਆਪਣਾ ਮਾਨਤਾਨ ਰੱਖਦੇ ਹੋਏ ਆਹ 6 ਮਹੀਨੇ ਜ਼ੋਰ ਲਾ ਕੇ ਸਿੱਧੂ ਨਾਲ ਮਿਲ ਕੇ ਵਰਕੇ ਮੈਂ ਕਹਾਂਗਾ ਉਹਨੂੰ ਕਹਿਣ ਵੀ ਯਾਰ ਤੂੰ ਮੇਰਾ ਛੋਟਾ ਭਰਾ ਹੈ ਆਓ ਤੁਸੀਂ ਪ੍ਰਧਾਨ ਬਣ ਗਏ ਆਓ ਆਪਾਂ ਰਲ ਕੇ ਕਰੀਏ ਦੱਸੋ ਕੀ ਕਰੀਏ ਚਲੋ ਜੇ ਤਾਂ ਇਸ ਤਰ੍ਹਾਂ ਚੱਲ ਪਏ ਫੇਰ ਤਾਂ ਹੈਗਾ ਕਾਂਗਰਸ ਨੂੰ ਵੀ ਫਾਇਦਾ ਇਹਨਾਂ ਦੋਹਾਂ ਨੂੰ ਵੀ ਫਾਇਦਾ ਇੱਜ਼ਤ ਵੀ ਜੇ ਆਪਸ ਵਿੱਚ ਝੜਕ ਇੱਟ ਖੜਕਾ ਇੱਥੇ ਜਿਹੜੀ ਲੋੜ ਹੈ ਉਹ ਲੋੜ ਇਹ ਹੈ ਕਿ ਕੈਪਟਨ ਸਾਹਿਬ ਆਪਣੇ ਆਪ ਨੂੰ ਥੋੜ੍ਹਾ ਜਿਹਾ ਹੋਰ ਥੱਲੇ ਲਿਆਉਣ ਕਿਉਂਕਿ ਕੈਪਟਨ ਸਾਹਿਬ ਨੇ ਬਹੁਤ ਕੁਛ ਕਰ ਲਿਆ ਉਹਦੇ 'ਚ ਕੋਈ ਦਿਖਾ ਨਹੀਂ ਸਕਿਆ ਆਪਣਾ ਜੇ ਉਹੀ ਧੱਕੇ ਨਾਲ ਅੜ ਕੇ ਰਹਿਣਾ ਫਿਰ ਵੱਖਰੀ ਗੱਲ ਹੈ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਹਾਈਕਮਾਨ ਵਾਲਾ ਸਵਾਲ ਹੈ ਜਿਹੜਾ ਉਹ ਡਟ ਗਰਗ ਨੇ ਛੇੜ ਦਿੱਤਾ ਅਤੇ ਹਾਈਕਮਾਨ ਵਾਲਾ ਸਵਾਲ ਹੈ ਬੜਾ ਮਹੱਤਵਪੂਰਨ ਹੈ। ਇਸ ਸਵਾਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹੀ ਸਵਾਲ ਅਸੀਂ ਪੁੱਛ ਰਹੇ ਹਾਂ, ਹਾਈਕਮਾਨ ਕਿੱਥੇ ਉਲ ਚੁੱਕੀ ਹੈ ਜਾਂ ਹਾਈਕਮਾਨ ਨੇ ਤਾਂ ਨਹੀਂ ਉਲਝਾ ਦਿੱਤੀ ਹੈ। ਵਾਪਸ ਆ ਰਹੇ ਪੰਜਾਬ ਸਿੱਧੂ ਕੈਪਟਨ ਦਾ ਮਸਲਾ ਸੁਲਝਾਉਣ 'ਚ ਹਾਈਕਮਾਨ ਕਿੱਥੇ ਉਲਝ ਗਈ। ਅਰਜੀਤ ਭਾਸਕਰ ਜੀ, ਜੇ ਮੈਂ ਇਹ ਸਵਾਲ ਕਰਾਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਹਾਈਕਮਾਨ ਦੇ ਉੱਤੇ ਜੋ ਕਿਹਾ ਉਹ ਕੀਤਾ, ਹੁਣ ਹਾਈਕਮਾਨ ਇਹ ਦੱਸਣ ਨੂੰ ਤਿਆਰ ਹੋ ਗਈ ਹੈ ਕਿ 4.5 ਸਾਲ ਤੁਸੀਂ ਸਾਡੀ ਨਹੀਂ ਸੁਣੀ, ਹੁਣ ਇਹ ਆਖਰੀ 6 ਮਹੀਨੇ ਅਸੀਂ ਦੱਸਾਂਗੇ ਹਾਈਕਮਾਨ ਹੁੰਦੀ ਕੀ ਹੈ। ਅਰਜੀਤ ਭਾਸਕਰ, ਇਸ ਸਵਾਲ ਨਾਲ ਸਹਿਮਤ ਹੋ ਤੁਸੀਂ? ਨਹੀਂ, 4.5 ਸਾਲ ਤੱਕ ਹਾਈਕਮਾਨ ਨੇ ਕੋਈ ਬਹੁਤਾ ਓਬਜੈਕਸ਼ਨ ਕੈਪਟਨ ਉਹਨਾਂ ਦੀ ਕਾਰਗੁਜ਼ਾਰੀ 'ਤੇ ਨਹੀਂ ਲਾਇਆ। ਸਿੱਧੂ ਹੀ ਇਸ ਤਰ੍ਹਾਂ ਦੇ ਸ਼ਖਸ ਨੇ ਜਾਂ ਉਸ ਤੋਂ ਪਹਿਲੇ 2-3 ਮੰਤਰੀ ਸੀਗੇ ਜਿਨ੍ਹਾਂ ਨੇ ਕੈਬਿਨੇਟ ਦੀ ਮੀਟਿੰਗ ਦੇ ਵਿੱਚ ਇਹ ਗੱਲਾਂ ਚੱਕੀ, ਪਰ ਗੱਲ ਉਸ ਗੱਲ ਚੱਕਣ ਤੋਂ ਬਾਅਦ ਦੂਜੇ ਪਾਸੇ ਤੁਰ ਗਈ ਅਤੇ ਖਤਮ ਹੁੰਦੀ ਹੈ ਸਿੱਧੂ ਉਹਨਾਂ ਦੀ ਭਰਤੀ PCC ਦੀ ਪ੍ਰਧਾਨਗੀ ਦੇ ਉੱਤੇ। ਤੁਸੀਂ ਇਹ ਦੇਖੋ ਕਿ ਚੰਨੀ ਉਹਨਾਂ ਨੇ, ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ, ਔਰ ਇੱਥੇ ਤੱਕ ਕਿ ਜਿਹੜੇ ਪੁਰਾਣੇ ਦੋਸਤ ਹੁੰਦੇ ਸੀ ਕੈਪਟਨ ਸਾਹਿਬ ਦੇ, ਤ੍ਰਿਪਤ ਰਾਜਿੰਦਰ ਬਾਜਵਾ, ਸੁਖ ਸਰਕਾਰੀਆ, ਉਹਨਾਂ ਉਹ ਵੀ ਕੈਪਟਨ ਸਾਹਿਬ ਦੇ ਸਟਾਈਲ ਕੰਮ ਕਰਨ ਦੇ ਸਟਾਈਲ ਦੇ ਖਿਲਾਫ ਬੋਲ ਕੇ ਆਏ ਨੇ ਰਾਹੁਲ ਗਾਂਧੀ ਦੀ ਮੀਟਿੰਗ ਦੇ ਵਿੱਚ। ਯਾਨੀ ਜਿਹੜੇ ਪਹਿਲੇ ਦੋਸਤ ਹੁੰਦੇ ਸੀ ਉਹ ਦੁਸ਼ਮਣ ਹੋ ਗਏ। ਸਿੱਧੂ ਉਹਨਾਂ ਨੇ ਜਿਹੜੇ ਮੁੱਦੇ ਚੱਕੇ ਸੀ ਉਹ ਪਹਿਲੇ ਵੀ ਚੱਕ ਰਹੇ ਸੀਗੇ ਔਰ ਹੁਣ 2-3 ਮਹੀਨੇ ਤੋਂ ਬੜੇ ਪੁਰਜ਼ੋਰ ਤਰੀਕੇ ਨਾਲ ਚੱਕ ਰਹੇ ਨੇ। ਪਰ ਅਗਰ ਅਸੀਂ ਕਹੀਏ ਕਿ ਸੁਖਜਿੰਦਰ ਰੰਧਾਵਾ ਉਹਨਾਂ ਦੀ ਗੱਲ, ਚੰਨੀ ਉਹਨਾਂ ਦੀ ਗੱਲ, ਜਾਂ ਪ੍ਰਗਟ ਸਿੰਘ ਉਹਨਾਂ ਦੀ ਗੱਲ, ਜਾਂ ਜਿਹੜੇ ਮੁੱਦੇ ਹੋਰ MLAs ਨੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਖਿਲਾਫ਼ ਉਠਾਏ ਸੀਗੇ, ਉਹਨਾਂ ਮੁੱਦਿਆਂ ਦਾ ਕਿਸੇ ਵੀ ਜਗ੍ਹਾ ਕੋਈ ਜ਼ਿਕਰ ਨਹੀਂ ਹੈ। ਗੱਲ ਸਿਰਫ਼ ਸਿੱਧੂ ਬਨਾਮ ਕੈਪਟਨ ਹੋ ਰਹੀ ਹੈ ਅਤੇ ਹਾਈਕਮਾਨ ਸਿੱਧੂ ਉਹਨਾਂ ਨੂੰ ਲੂਜ਼ ਨਹੀਂ ਕਰਨਾ ਚਾਹੁੰਦਾ। ਕੈਪਟਨ ਉਹਨਾਂ ਨੂੰ ਚਾਹੁੰਦੇ ਹੈ ਕਿ ਵੀ ਚਲੋ ਇਹ ਆਖਰੀ ਟਰਮ ਹੈਗੀ ਉਹਨਾਂ ਦੀ ਤੇ ਕੰਟੀਨਿਊ ਕਰ ਲੈਣ 2022 ਦੇ ਵਿੱਚ ਕਿਸੇ ਤਰੀਕੇ ਨਾਲ ਪੈਚਅਪ ਦਾ ਕੰਮ ਹਾਈਕਮਾਨ ਕਰ ਰਹੇ। ਪ੍ਰਗਟ ਸਿੰਘ ਦਾ ਕਿਤੇ ਕੋਈ ਰੋਲ ਨਜ਼ਰ ਆ ਰਿਹਾ ਤੁਹਾਨੂੰ ਅਰਜੀਤ ਜੀ? ਪ੍ਰਗਟ ਸਿੰਘ ਉਹਨਾਂ ਦਾ ਜਿੱਦਾਂ ਕੈਬਨਿਟ ਐਕਸਪੈਂਸ਼ਨ ਦੀ ਗੱਲ ਚੱਲੀ ਹੈ, ਇੱਕ ਅਫਵਾਹ ਫੈਲੀ ਸੀ ਵੀ ਕੈਬਨਿਟ ਐਕਸਪੈਂਸ਼ਨ ਦੇ ਵਿੱਚ ਸ਼ਾਇਦ ਪ੍ਰਗਟ ਸਿੰਘ ਉਹਨਾਂ ਨੂੰ ਕੋਈ ਜਗ੍ਹਾ ਮਿਲ ਸਕਦੀ ਹੈ, ਪਰ ਹੁਣ ਅੱਜ ਦੇ ਹਾਲਾਤ ਵਿੱਚ ਲੱਗਦਾ ਨਹੀਂ ਕਿ ਪ੍ਰਗਟ ਸਿੰਘ ਉਹਨਾਂ ਨੂੰ ਕੋਈ ਰੋਲ ਮਿਲੇਗਾ। ਜੇ ਮਿਲਦਾ ਵੀ ਹੈ ਉਹ ਪ੍ਰਗਟ ਸਿੰਘ ਉਸ ਰੋਲ ਨੂੰ ਐਕਸੈਪਟ ਕਰਨਗੇ ਕਿ ਨਹੀਂ ਕਰਨਗੇ, ਇਹਦੇ ਉੱਤੇ ਵੀ ਇੱਕ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ, ਕਿਉਂਕਿ ਪਿਛਲੀ ਸਰਕਾਰ ਦੇ ਵਿੱਚ ਇੱਦਾਂ ਦਾ ਰੋਲ ਚੀਫ ਪਾਰਲੀਮੈਂਟਰੀ ਸਕੱਤਰ ਦਾ ਜਦ ਪ੍ਰਗਟ ਸਿੰਘ ਉਹਨਾਂ ਨੂੰ ਮਿਲਿਆ ਸੀਗਾ ਤੇ ਉਹਨਾਂ ਨੇ ਉਸ ਨੂੰ ਰਿਜੈਕਟ ਕਰਤਾ। ਡਟ ਗਰਗ ਸਰ, ਹਾਈਕਮਾਂਡ ਉਲਝ ਗਈ ਹੈ ਇਸ ਪਰ ਪੂਰੇ ਮਸਲੇ ਦੇ ਵਿੱਚ, ਜਾਂ ਹਾਈਕਮਾਂਡ ਨੇ ਮਸਲਾ ਸੁਲਝਾ ਲਿਆ ਫੋਰ ਦਾ ਟਾਈਮ ਬੀਂਗ?
ਉਹਨਾਂ ਨੂੰ ਪਤਾ ਫਿਊਚਰ 'ਚ ਕੀ ਹੋਣਾ, ਹਾਈ ਕਮਾਂਡ ਕਿਹੜਾ ਸਰ ਸੁੱਤੀ ਪਈ ਹੈ ਡਟ ਕਰਕੇ? ਦੇਖੋ ਕੋਈ ਉਹ ਸੁੱਤੀ ਨਹੀਂ ਪਈ, ਉਹਨਾਂ ਨੂੰ ਸਾਰਾ ਕੁਛ ਪਤਾ ਸੀ ਕੀ ਹੋ ਰਿਹਾ। ਇੱਕ ਲੈਵਲ 'ਤੇ ਜਿਵੇਂ ਪਹਿਲਾਂ ਵੀ ਕਿਹਾ ਕੈਪਟਨ ਸਾਹਿਬ, ਇਹ ਜਦ ਇੱਕ ਲੀਡਰ ਨਾ ਜਾਂ ਥੱਲੇ ਪੈਰ ਬਹੁਤੇ ਨਾ ਹੋਣ ਅਤੇ ਲੀਡਰਾਂ ਦੇ ਉੱਤੇ ਸਾਰੀ ਰਹਿਣ ਲੱਗ ਜੇ ਤਾਂ ਲੀਡਰ ਆਪਦੇ ਆਪ ਨੂੰ ਇਹ ਸਮਝੇ ਵੀ ਚੰਗਾ ਫਿਰ ਗਏ, ਤੁਸੀਂ ਮੇਰੀ ਨਹੀਂ ਮੰਨਦੇ ਮੈਂ ਛੱਡਿਆ। ਆਹ ਜਿਹੜਾ ਆਇਆ ਆਰਾਮ ਗਿਆ ਆਰਾਮ, ਸ਼ੁਰੂ ਹੀ ਤਾਂ ਹੋਇਆ ਕਿ ਲੋਕਾਂ 'ਚ ਤਾਂ ਪੋਲੀਟਿਕਸ ਰਹੀ ਨਹੀਂ, ਲੋਕਾਂ ਦੇ ਵਿੱਚ ਪਾਰਟੀਆਂ ਰਹੀਆਂ ਨਹੀਂ, ਪਾਰਟੀਆਂ ਲੀਡਰਾਂ ਦੇ ਸਹਾਰੇ ਰਹਿ ਗਈਆਂ। ਅਤੇ ਜਿਹੜੀ ਹਾਈ ਕਮਾਂਡ ਹੈ ਹੁਣ ਜਦ ਇਹਨਾਂ ਦਾ ਝਗੜਾ ਏਡਾ ਵੱਡਾ ਪੈ ਗਿਆ ਅਤੇ ਉਹਨਾਂ ਨੇ ਫੈਸਲਾ ਤਾਂ ਕਿਤੇ ਤਾਂ ਕਿਤੇ ਕਰਨਾ ਹੀ ਸੀ, ਕਿਸੇ ਨੂੰ ਤਾਂ ਕੁਛ ਕਰਨਾ ਹੀ ਸੀ। ਆਫਟਰ ਕਾਂਗਰਸ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ ਅਤੇ ਉਹਨਾਂ ਦੀ ਇੱਕ ਇਕਾਈ ਦਾ ਰੌਲਾ ਹੈ ਅਤੇ ਰੌਲਾ ਜੇ ਆਪਸ ਵਿੱਚ ਨਾ ਸੁਧਰੇ, ਜਾਂ ਵੈਸੇ ਤਾਂ ਆਪਸ ਵਿੱਚ ਇਹਨਾਂ ਨੂੰ ਸੁਲਝਾ ਲੈਣਾ ਚਾਹੀਦਾ ਸੀ, ਜਦੋਂ ਨਹੀਂ ਸੁਲਝਿਆ ਤਾਂ ਉਹਨਾਂ ਨੇ ਦਖਲਅੰਦਾਜ਼ੀ ਕਰੀ ਹੈ। ਇਹ ਕੋਈ ਐਂ ਨਹੀਂ ਵੀ ਉਹਨਾਂ ਨੇ ਆਪੇ ਕਰੀ ਹੈ। ਹਾਂ, ਕਈ ਵਾਰ ਲੋਕਾਂ ਦਾ ਵਿਚਾਰ ਇਹ ਵੀ ਦੋਨੇ ਪਾਸੇ ਇਹਨਾਂ ਦਾ ਜਦ ਰਲ ਪਏ ਸੀ ਉਹਦੇ ਵਿੱਚ ਜ਼ਰੂਰ ਤਬਾਦਲ ਹੋ ਸਕਦਾ ਵੀ ਕੋਈ ਕਿਸੇ ਨੂੰ ਕਹਿ ਦੇ ਵੀ ਹਾਂ ਤੂੰ ਠੀਕ ਤੂੰ ਠੀਕ। ਕਈ ਵਾਰੀ ਸੱਚੀ ਮੁੱਚੀ ਸਮਝੌਤਾ ਕਰਾਉਣ ਵਾਸਤੇ ਵੀ, ਦੋਹਾਂ ਧਿਰਾਂ ਨੂੰ ਟਿਕਾਉਣ ਵਾਸਤੇ ਵੀ ਕਿਹਾ ਜਾਂਦਾ ਹਾਂ ਹਾਂ ਤੁਹਾਡੀ ਗੱਲ ਠੀਕ ਹੈ ਤੁਹਾਡੀ ਠੀਕ ਹੈ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਗੱਲ ਨੂੰ ਐਨ ਲਾਈਨ ਖਿੱਚ ਕੇ ਕਹੀਦਾ ਵੀ ਆਹ ਗਲਤ ਆ ਠੀਕ, ਕਿਉਂਕਿ ਹੁਣ ਮੌਕਾ ਇਹੋ ਜਿਹਾ, 6 ਮਹੀਨੇ ਰਹਿ ਗਏ ਸੀ ਚੋਣਾਂ 'ਚ। ਚੋਣਾਂ ਦੇ ਵੇਲੇ ਕਾਂਗਰਸ ਹਾਈਕਮਾਂਡ ਕੋਈ ਇਹੋ ਜਿਹਾ ਫੈਸਲਾ ਜਾਂ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣਾ ਚਾਹੁੰਦੀ ਸੀ। ਇਹਦੇ ਵਿੱਚ ਮੈਂ ਕਹਾਂਗਾ ਵੀ ਕੈਪਟਨ ਸਾਹਿਬ ਨੇ ਪਹਿਲਾਂ ਵਰਤੀ ਪਰ ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਮੇਰੀ ਸਾਰੀ ਕੈਬਨਿਟ ਉਲਟ ਹੋ ਗਈ। ਕੈਪਟਨ ਸਾਹਿਬ ਦੀ ਇਸ ਵਾਰੀ ਜਿਹੜੀ ਸਰਕਾਰ ਉਹ ਬਿਊਰੋਕ੍ਰੇਸੀ ਚਲਾਉਂਦੀ ਰਹੀ ਹੈ, ਔਰ ਬਿਊਰੋਕ੍ਰੇਸੀ ਵੀ ਕੀ ਚਲਾਉਂਦੀ ਰਹੀ ਹੈ, ਉਹ ਧੱਕੇ ਨਾਲ ਹੀ ਗੱਡੀ ਚੱਲਦੀ ਰਹੀ ਹੈ। ਲੋਕਾਂ ਦਾ ਕੋਈ ਕੰਮ ਤਾਂ ਹੋਇਆ ਨਹੀਂ ਅਤੇ ਫਾਈਨੈਂਸ ਦਾ ਕੋਈ ਮੈਨੇਜਮੈਂਟ ਨਹੀਂ ਹੋਈ। ਜਿਹੜਾ ਜਿਹੜਾ ਜੋ ਉਹਦਾ ਕੁਛ ਕਹਿ ਕੇ ਐਸੇ ਜੋ ਕੋਈ ਗੱਲ ਇਹ ਖਾਸ ਕਰ ਨਹੀਂ ਸਕੇ, ਕਹਿਣ ਨੂੰ ਜਿੰਨਾ ਮਰਜ਼ੀ ਕਹਿਣ। ਹੁਣ ਜਿਹੜਾ ਸਵਾਲ ਹੈ ਵੱਡਾ ਉਹ ਇਹ ਸੀ ਕਿ ਸਿੱਧੂ ਸਾਹਿਬ ਨੇ ਜਦ ਇੱਕ ਗੱਲ ਚੱਲ ਰਹੀ ਸੀ, ਕੋਈ ਅਨੁਸ਼ਾਸਨ ਕੋਈ ਚੀਜ਼ ਹੁੰਦੀ ਹੈ, ਉਹਨਾਂ ਨੇ ਹਰ ਵਾਰੀ ਅਨੁਸ਼ਾਸਨ ਦੇ ਵਾਸਤੇ ਕੋਈ ਗੱਲ ਨਹੀਂ ਬੋਦਰ ਕਰੀ। ਉਹਨਾਂ ਆਖਿਆ ਮੈਂ ਤਾਂ ਐਂ ਕਹੂੰਗਾ। ਉਹ ਜਿਹੜਾ ਬੰਦਾ ਇਹ ਕਹੇ ਵੀ ਮੈਂ ਤਾਂ ਐਂ ਕਹੂੰਗਾ, ਉਹ ਕੈਪਟਨ ਵਰਗਾ ਹੀ ਹਿਸਾਬ ਕਿਤਾਬ ਹੈ ਉਹਨਾਂ ਦਾ, ਤੇ ਜਦ ਉਹਨਾਂ ਦੀ ਪਾਰੀ ਆਊ ਉਦੋਂ ਪਤਾ ਲੱਗੂਗਾ ਵੀ ਕਿੱਧਰ ਨੂੰ ਜਾਂਦੀ ਗੱਲ। ਚਲੋ ਡਟ ਗਰਗ, ਤੁਸੀਂ ਵੈਸੇ ਇਹ ਸਵਾਲ ਵੀ ਤੁਸੀਂ ਕਹੋਗੇ ਕਿ ਇਹ ਸਵਾਲ ਅੱਜ ਕਿਉਂ ਪੁੱਛ ਲਿਆ, ਨਵਜੋਤ ਸਿੰਘ ਸਿੱਧੂ ਦੇ ਵਿੱਚ ਤੁਸੀਂ ਮੁੱਖ ਮੰਤਰੀ ਵਾਲੇ ਗੁਣ ਦੇਖਦੇ ਪਏ ਹੋ? ਕਿਉਂਕਿ ਮੈਂ ਡਟ ਗਰਗ, ਮੈਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਬਹੁਤ ਦੇਰ ਤੋਂ ਕਵਰ ਕੀਤਾ, ਚਾਹੇ ਉਹਨਾਂ ਦਾ ਕ੍ਰਿਕਟ ਦਾ ਕਰੀਅਰ ਹੋਵੇ ਅਤੇ ਚਾਹੇ ਉਹਨਾਂ ਦਾ ਸਿਆਸੀ ਕਰੀਅਰ ਹੋਵੇ, ਚਾਹੇ ਉਹ ਕਮੈਂਟੇਟਰ ਵਜੋਂ ਵਿਚਰਦੇ ਹੋਣ ਅਤੇ ਚਾਹੇ ਉਹ ਕਮੇਡੀ ਸ਼ੋਅ ਵਿੱਚ ਜਾਂਦੇ ਹੋਣ। ਡਟ ਗਰਗ, ਮੈਂ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆ ਤੁਹਾਨੂੰ ਇਹ ਸਵਾਲ ਕਰ ਰਿਹਾ ਡਟ ਗਰਗ। ਨਹੀਂ, ਮੈਨੂੰ ਐਂ ਨਹੀਂ ਲੱਗਦਾ ਵੀ ਉਹ ਤਾਂ ਨਵਜੋਤ ਸਿੰਘ ਸਿੱਧੂ ਤਾਂ ਫਿਰ ਵੀ ਚਾਹੇ ਉਹ ਕਮੈਂਟੇਟਰ ਸੀ ਚਾਹੇ ਉਹ ਕਮੇਡੀਅਨ ਸੀ ਚਾਹੇ ਕੁਛ ਵੀ ਸੀ, ਉਹਦੇ ਵਿੱਚ ਜਾਂ ਉਹ ਆਪਣੇ ਸ਼ੋਅ ਕਰਦਾ ਸੀ ਜਾਂ ਉਹ ਖੇਡਦਾ ਸੀ, ਜਦ ਬੰਦੇ ਨੂੰ ਮੌਕਾ ਮਿਲਦਾ ਜਿਹਦੇ ਹੱਥ ਵੱਡਾ ਫੜਾਓਗੇ ਤਾਂ ਉਹ ਹਿੱਟ ਕਰ ਲੈਂਦਾ ਜੇ ਉਹਨੂੰ ਉਹਦਾ ਗਿਆਨ ਹੈ, ਇਹੀ ਜਿਹੀ ਗੱਲ ਨਹੀਂ ਹੈ। ਇਹ ਤਾਂ ਫਿਰ ਇਸ ਤਰ੍ਹਾਂ ਸਿਆਣਾ ਲੋਕ ਤਾਂ ਬੜੇ ਜਿਹੜੇ ਬਹੁਤ ਹੀ ਨੇਵ ਹੁੰਦੇ ਨੇ ਪੋਲੀਟਿਕਸ, ਉਹ ਕਈ ਵਾਰੀ ਬਹੁਤ ਵਧੀਆ ਚਲਾ ਜਾਂਦੇ ਹੁੰਦੇ ਨੇ, ਇਹੀ ਜਿਹੀ ਕੋਈ ਗੱਲ ਨਹੀਂ ਹੈ। ਮੈਨੂੰ ਐਂ ਨਹੀਂ ਲੱਗਦਾ ਵੀ ਸਿੱਧੂ ਸਾਹਿਬ ਜਿਹੜੇ ਨੇ ਇਹ ਕੋਈ ਜੇ ਸੀ ਐਮ ਬਣਦੇ ਨੇ ਤਾਂ ਇਹ ਆਪਣਾ ਜਿਹੜਾ ਕਰਨਾ ਚਾਹੁੰਦੇ ਨੇ ਉਹ ਨਹੀਂ ਕਰ ਸਕਣਗੇ। ਕਾਨੂੰਨ ਦਾ ਰਾਜ ਹੈ, ਮੇਰੇ ਕੋਲ ਸਬੂਤ ਹੋਣਗੇ ਮੈਂ ਸਭ ਕੁਛ ਕਰੂੰਗਾ। ਇਹ ਕੈਪਟਨ ਅਮਰਿੰਦਰ ਸਿੰਘ ਦੀ ਪਿਛਲੀ ਇਨਿੰਗ 2002 ਤੋਂ 2007 ਵਾਲੀ ਤੇ ਹੁਣ ਵਾਲੀ ਇਨਿੰਗ ਵਿੱਚ ਬਹੁਤ ਫਰਕ ਆ ਮਾਲੀ ਸਾਹਿਬ, ਉਸ ਵਿਚਾਰੇ ਨਵਜੋਤ ਸਿੰਘ ਸਿੱਧੂ ਦੇ ਮੁੱਦੇ ਹੁਣ ਖਤਮ ਹੋ ਜਾਣਗੇ? ਮਾਲੀ ਸਾਹਿਬ ਦੇਖੋ ਜੀ, ਇਹ ਗੱਲਾਂ ਦਾ ਪਤਾ ਲੱਗਣਾ ਜਦੋਂ ਚੋਣ ਮੈਨੀਫੈਸਟੋ ਆਊ। ਹਾਲੇ ਇੱਕ ਪ੍ਰਚਾਰ ਕਮੇਟੀ ਵੀ ਬਣਨੀ ਆ, ਟਿਕਟਾਂ ਦੀ ਵੰਡ ਵਾਲੀ ਕਮੇਟੀ ਵੀ ਬਣਨੀ ਆ, ਕਿਹਨੂੰ ਕਿੱਥੇ ਕੀ ਥਾਂ ਦਿੱਤਾ ਉਹਨਾਂ ਗੱਲਾਂ ਤੋਂ ਪਤਾ ਲੱਗੂ ਨਾ ਜੀ। ਜੇ ਤੁਹਾਡੇ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਆ ਗਈਆਂ ਜੋ ਨਵਜੋਤ ਸਿੰਘ ਸਿੱਧੂ ਕਹਿੰਦਾ, ਉਹ ਮਾਈਲਡ ਰੂਪ ਚ ਆ ਗਈਆਂ, ਸਪਸ਼ਟ ਰੂਪ ਚ ਆ ਗਈਆਂ, ਆਉਣ ਵਾਲੇ ਸਮੇਂ ਚ ਕੁਦਰਤੀ ਤੌਰ ਤੇ ਉਸੇ ਏਜੰਡੇ ਤੇ ਜਿਹੜਾ ਮੁੱਖ ਮੰਤਰੀ ਬਣੂ ਉਹਨੂੰ ਕੰਮ ਕਰਨਾ ਪਊਗਾ। ਗਰਗ ਸਾਹਿਬ ਦੀ ਇਹ ਗੱਲ ਠੀਕ ਆ, ਰੁੱਤ ਬਹੁਤ ਬਦਲ ਗਈ, ਰੁੱਤ ਇਸ ਤਰ੍ਹਾਂ ਬਦਲ ਗਈ ਜਦੋਂ ਪਾਰਟੀ ਦੇ ਵਿਧਾਇਕ ਵੱਡੀ ਗਿਣਤੀ ਚ, ਪਾਰਟੀ ਵੱਡੀ ਗਿਣਤੀ ਚ ਅਸੰਤੁਸ਼ਟਤਾ ਜ਼ਾਹਰ ਕਰਤੀ ਕੈਪਟਨ ਅਮਰਿੰਦਰ ਦੀ ਕਾਰਗੁਜ਼ਾਰੀ ਤੋਂ। ਇਹ ਵੀ ਡਾਕਟਰ ਸਾਹਿਬ ਦੀ ਗੱਲ 100% ਸਹੀ ਆ ਵੀ ਨਿਖਿਧ ਕਾਰਗੁਜ਼ਾਰੀ ਹੈ। ਸੋ ਇਸ ਕਰਕੇ ਹੋਣਾ ਤਾਂ ਸਾਰਾ ਕਾਨੂੰਨ ਦੇ ਰਾਜ ਅਨੁਸਾਰ ਆ, ਰੌਲਾ ਤੇ ਹੈ ਵੀ ਜੋ ਤੁਸੀਂ ਵਾਅਦੇ ਕੀਤੇ ਆ ਉਹਨਾਂ ਅਨੁਸਾਰ ਕਾਨੂੰਨ ਦੀ ਵਰਤੋਂ ਕਰਨ ਲਈ ਤੁਸੀਂ ਯਤਨਸ਼ੀਲ ਨਹੀਂ ਹੋਏ ਨਾ ਜੀ। ਮਾਫੀਆ ਨੀਤੀ ਬਦਲੇ ਬਿਨਾਂ ਕੋਈ ਮਾਫੀਆ ਖਤਮ ਨਹੀਂ ਹੁੰਦਾ, ਨੀਤੀਆਂ ਬਦਲੀਆਂ ਪੈਣਗੀਆਂ, ਚਾਹੇ ਸ਼ਰਾਬ ਬਾਰੇ ਆ ਚਾਹੇ ਸੈਂਡ ਬਾਰੇ ਆ। ਦੂਜੀ ਗੱਲ ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ ਜੋ ਪ੍ਰਵਚਨ ਉਦੋਂ ਉਸਾਰਿਆ ਕੈਪਟਨ ਉਹਦੇ ਵਿਰੁੱਧ ਦੇ ਵਿੱਚ ਖੜਿਆ, ਤਾਂ ਪਾਕਿਸਤਾਨ ਨਾਲ ਅਮਰ ਸ਼ਾਂਤੀ ਦੇ ਪਾਰ ਦਾ ਖੋਲਣਾ ਇਹ ਕੋਈ ਭਾਰਤ ਵਿਰੋਧੀ ਪ੍ਰਵਚਨ ਨਹੀਂ, ਰਾਸ਼ਟਰ ਵਿਰੋਧੀ ਪ੍ਰਵਚਨ ਨਹੀਂ, ਪੰਜਾਬ ਦੀ ਵੀ ਲੋੜ ਆ, ਮੁਲਕ ਦੀ ਵੀ ਲੋੜ ਆ ਗੁਆਂਢੀਆਂ ਨਾਲ ਸ਼ਾਂਤੀਪੂਰਵਕ ਰਹਿਣਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੈਨੀਫੈਸਟੋ ਆਇਆ,
ਜਦੋਂ ਪ੍ਰਚਾਰ ਕਮੇਟੀ ਬਣੀ, ਜਦੋਂ ਟਿਕਟਾਂ ਬਣਨ ਵਾਲੀ ਸਿਫਾਰਿਸ਼ ਕਰਨ ਵਾਲੀ ਕਮੇਟੀ ਬਣੀ, ਉਹਦੇ ਵਿੱਚੋਂ ਬਹੁਤ ਸਾਰੇ ਸੰਕੇਤ ਮਿਲ ਜਾਣਗੇ ਜੀ। ਠੀਕ ਹੈ ਮਾਲੀ ਸਾਹਿਬ, ਇੱਕ ਸਵਾਲ ਤੁਹਾਨੂੰ ਹੋਰ ਕਰਨਾ ਚਾਹੁੰਦਾ ਸੀਗਾ। ਸਿੱਧੂ ਸਾਹਿਬ ਨੇ ਇੱਕ ਦੌਰ ਵਿੱਚ ਇਹ ਵੀ ਕਿਹਾ ਸੀਗਾ ਕਿ ਮੈਨੂੰ ਦੇ ਦਿਓ ਗ੍ਰਹਿ ਮੰਤਰਾਲਾ, ਮੈਂ ਦੱਸੂਗਾ ਕੌਣ ਬਾਹਰ ਰਹਿੰਦਾ ਕੌਣ ਅੰਦਰ ਜਾਂਦਾ। ਉਹ ਮੁੱਦਾ ਖਤਮ। ਦੇਖੋ ਜੀ, ਕਿਸੇ ਨੂੰ ਫੜਨਾ ਅੰਦਰ ਕਰਨਾ ਕਾਨੂੰਨ ਦੀ ਵਰਤੋਂ ਤੋਂ ਬਿਨਾਂ ਨਹੀਂ ਹੁੰਦਾ। ਜੇ ਕਾਨੂੰਨ ਦੀ ਦਰੁਸਤ ਵਰਤੋਂ ਕੀਤੇ ਬਿਨਾਂ ਤੁਸੀਂ ਕਰੋਗੇ, ਅਗਲਾ 4 ਦਿਨਾਂ ਬਾਅਦ ਮਤਲਬ ਫਰੀ ਹੋ ਕੇ ਆਜੂਗਾ। ਸਵਾਲ ਤਾਂ ਇਹਦੇ ਵਿੱਚ ਹੈ, ਪਿਛਲੀ ਵਾਰ ਵੀ ਬਾਦਲ ਨੂੰ ਸਰਕਾਰ ਨੇ ਥੋੜਾ ਅੰਦਰ ਦਿੱਤਾ ਸੀ, ਅਦਾਲਤ ਨੇ ਅੰਦਰ ਭੇਜਿਆ ਸੀ, ਉਹ ਆਪਣੀ ਗਲਤੀ ਕਰਕੇ ਚਲੇ ਗਏ। ਪਰ ਜਦੋਂ ਦੇਖੋ, ਮੈਂ ਇੱਕ ਮਿੰਟ ਚ ਗੱਲ ਕਹਿਣਾ, ਨਹੀਂ ਨਹੀਂ, ਮੈਂ ਇਹਦੇ ਸਵਾਲ ਕਰਨਾ ਚਾਹੁੰਦਾ ਮਾਲੀ ਸਾਹਿਬ, ਇਹਦਾ ਮਤਲਬ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੋਨੋਂ ਹੀ ਗਲਤ ਕਹਿੰਦੇ ਰਹੇ ਕਿ ਅਸੀਂ ਚੱਕ ਕੇ ਅੰਦਰ ਦੇ ਦਾਂਗੇ? ਦੋਨੇ ਗਲਤ ਕਹਿੰਦੇ ਰਹੇ ਨਾ, ਫਿਰ ਇਹਦਾ ਮਤਲਬ ਤਾਂ ਇਹੀ ਹੈ ਨਾ ਮਾਲੀ ਸਾਹਿਬ। ਨਹੀਂ ਦੇਖੋ ਜੀ, ਤੁਸੀਂ ਕਹਿੰਦੇ ਹੋ ਦੋਸ਼ੀ ਆ, ਉਹਦੀ ਨਿਰਪੱਖ ਪੜਤਾਲ ਹੋਣੀ ਚਾਹੀਦੀ ਆ, ਅਦਾਲਤ ਨੇ ਸਜ਼ਾ ਦੇਣੀ ਆ, ਅਦਾਲਤ ਵਿੱਚ ਸਹੀ ਕੇਸ ਰੱਖੋ। ਤੇ ਸਾਡੇ ਹੋਇਆ ਕੀ ਆ, ਤੁਸੀਂ ਕਰੋੜਾਂ ਰੁਪਏ ਖਰਚ ਕਰਕੇ ਬਾਦਲਾਂ ਤੇ ਕੇਸ ਬਣਾਏ, ਉਹੀ ਜਿਹੜੀ ਟੀਮ ਨੇ ਕੇਸ ਬਣਾਏ ਉਹੀ ਅਦਾਲਤ ਜਾ ਕੇ ਮੁੱਕਰ ਗਈ, ਕੇਸ ਗਲਤ ਬਣ ਗਿਆ, ਜੋ ਕੈਪਟਨ ਤੇ ਕੀਤਾ ਉਹ ਬਣ ਗਿਆ। ਇਹ ਇੱਕ ਅਣ ਲਿਖਤ ਸਮਝੌਤਾ ਦਿੱਲੀ ਦਰਬਾਰ ਤੇ ਪੰਜਾਬ ਦੇ ਉਹਨਾਂ ਵਿੱਚ ਕਿ ਜਿਹੜਾ ਵੀ ਆਗੂ ਕੇਂਦਰ ਦੀਆਂ ਨੀਤੀਆਂ ਨੂੰ ਲਾਗੂ ਕਰ ਚ ਡਿੱਕਾ ਨਹੀਂ ਪਾਊ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਊ। ਰਾਜੇ ਨੇ ਉਹ ਤੋੜਿਆ ਸਮਝੌਤਾ, ਤੇ ਰਾਜੇ ਦੀ ਪੰਜਾਬੀ ਚ ਉਹਨਾਂ ਨੇ 10 ਸਾਲ ਕਹਿਣਾ ਕੀ ਸੀ ਕਰਾਤੀ, ਰਾਜਾ ਆਪਣੇ ਕੀਤੇ ਹੋਏ ਨੂੰ ਇਹ ਕਹਿਣ ਲੱਗ ਗਿਆ, ਰਾਜ ਸੀ ਬਦਲਾਖੋਰੀ ਨਹੀਂ ਕਰੀਦੀ, ਐ ਨਹੀਂ ਕਰੀਦੀ, ਐ ਨਹੀਂ ਕਰੀਦੀ। ਪਰ ਇਹੀ ਰਾਜਾ ਨਾ ਜੀ ਜਿਹੜਾ ਹਾਈ ਕਮਾਂਡ ਦੇ ਗਲ ਗੁੱਠਾ ਦੇ ਕੇ ਪ੍ਰਧਾਨ ਬਣਿਆ ਸੀ, ਉਹ ਰੁੱਤ ਉਦੋਂ ਸੀ, ਰੁੱਤ ਹੁਣ ਨਵੀਂ ਆ ਗਈ, ਹੁਣ ਹਾਈ ਕਮਾਂਡ ਦੀ ਚੱਲਣੀ ਆ। ਚਲੋ ਠੀਕ ਹੈ, ਰੁੱਤ ਨਵਿਆਂ ਦੀ ਆਈ ਹੈ। ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ। ਕਲੇਸ਼ ਮੁੱਕੇਗਾ, ਸ਼ੁਰੂ ਕੀ ਹੋਵੇਗਾ, ਸ਼ੁਰੂ ਕੀ ਹੋਵੇਗਾ, ਕੀ ਦੇ ਵਿੱਚ ਵੀ ਕਲੇਸ਼ ਹੈ, ਵਾਪਸ ਆ ਰਹੇ। ਪੰਜਾਬ ਸਿੱਧੂ ਕੈਪਟਨ ਦਾ ਮਸਲਾ ਸੁਲਝਾਉਣ 'ਚ ਹਾਈ ਕਮਾਂਡ ਕਿੱਥੇ ਉਲਝ ਗਈ? ਭਾਸਕਰ ਸਾਹਿਬ, ਤੁਸੀਂ ਸਾਰਾ ਜ਼ਿਕਰ ਹਰੀਸ਼ ਰਾਵਤ ਦਾ ਕੀਤਾ, ਹਰੀਸ਼ ਰਾਵਤ ਦੇ ਇੰਟਰਵਿਊ ਦੇ ਜਿਹੜੇ ਮੁੱਖ ਪੁਆਇੰਟ ਹੈਗੇ ਆ ਉਹ ਸਾਡੇ ਇੱਥੇ ਗ੍ਰਾਫਿਕਲੀ ਚੱਲਦੇ ਵੀ ਪਏ ਆ। ਇੱਕ ਤਾਂ ਹਾਈ ਕਮਾਂਡ ਦੀ ਗੱਲ ਉਹਨਾਂ ਨੇ ਕੀਤੀ ਹੈ, ਇੱਕ ਉਹਨਾਂ ਨੇ ਫਾਰਮੂਲੇ ਦੀ ਗੱਲ ਕੀਤੀ ਹੈ, ਇੱਕ ਕਾਂਗਰਸ ਦੇ ਪਲੇਟਫਾਰਮ ਦੀ ਗੱਲ ਕੀਤੀ ਹੈ, ਇੱਕ ਰਾਸ਼ਟਰ ਹਿੱਤ ਦੀ ਗੱਲ ਕੀਤੀ ਹੈ, ਕਾਂਗਰਸਮੈਨ ਦੀ ਗੱਲ ਕੀਤੀ ਹੈ। ਸਰ, ਇਹ ਸਾਰੀਆਂ ਗੱਲਾਂ ਉਹ ਕਰਦੇ ਪਏ ਆ, ਨਾਲੇ ਕਰਦੇ ਪਏ ਆ ਜੀ ਅੱਗੇ ਦੀ ਪੋਲਿਟਿਕਸ ਨੂੰ ਠੀਕ ਕਰਨਾ ਹੈ ਤਾਂ ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਨਾਲ ਚੱਲਣਾ ਪਵੇਗਾ। ਅਰਜੀਤ ਭਾਸਕਰ ਸਾਹਿਬ, ਇੱਥੇ ਕਿਤੇ ਵੀ ਪੰਜਾਬ ਨਹੀਂ ਹੈਗਾ, ਕਿਤੇ ਵੀ ਵਿਚਾਰ ਨਹੀਂ ਹੈਗਾ, ਸਿਰਫ ਪੋਲਿਟਿਕਸ ਹੈ। ਅਰਜੀਤ ਜੀ ਬੋਲੋ। ਬਿਲਕੁਲ ਠੀਕ ਕਹਿ ਰਹੇ ਹੋ, ਹਾਈ ਕਮਾਂਡ ਦੀ ਕੋਸ਼ਿਸ਼ ਜਿੱਦਾਂ ਮਾਂ ਪਿਓ ਦੀ ਕੋਸ਼ਿਸ਼ ਹੁੰਦੀ ਹੈ ਵੀ ਸਾਰੇ ਬੱਚੇ ਭਾਵੇਂ ਉਹ ਲੜਨ ਪਰ ਇਕੱਠੇ ਰਹਿਣ, ਉਦਾਂ ਹੀ ਹਾਈ ਕਮਾਂਡ ਦੀ ਕੋਸ਼ਿਸ਼ ਵੀ ਇਹ ਹੈਗੀ ਹੈ ਕਿ ਭਾਵੇਂ ਸਿੱਧੂ ਉਹਨਾਂ ਦੀ ਕੈਪਟਨ ਸਾਹਿਬ ਦੇ ਨਾਲ ਖੁੱਲ੍ਹ ਕੇ ਲੜਾਈ ਚੱਲ ਰਹੀ ਹੈ, ਪਰ ਇਸ ਲੜਾਈ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਨੱਥ ਪਾਈ ਜਾ ਸਕੇ। ਸਿੱਧੂ ਉਹਨਾਂ ਨੂੰ ਪ੍ਰਧਾਨਗੀ ਦੇ ਕੇ ਉਹਨਾਂ ਨੂੰ ਖਾਸ ਇੰਸਟਰਕਸ਼ਨ ਦਿੱਤੀ ਹੈ ਕਿ ਅਗਲੇ 6-7 ਮਹੀਨੇ ਤੁਹਾਡਾ ਵੀ ਇੱਕ ਟੈਸਟ ਹੈਗਾ ਕਿ ਤੁਸੀਂ ਟੀਮ ਦੇ ਕਪਤਾਨ ਦੇ ਤੌਰ ਤੇ ਕਿੱਦਾਂ ਚੱਲਦੇ ਹੋ, ਕਾਂਗਰਸ ਨੂੰ ਸਟਰੈਂਥਨ ਕਿੱਦਾਂ ਕਰਦੇ ਹੋ। ਜੇ ਪ੍ਰਧਾਨ ਬਣਨ ਤੋਂ ਬਾਅਦ ਵੀ ਤੁਸੀਂ ਕੈਪਟਨ ਸਾਹਿਬ ਨਾਲ ਹੀ ਪੰਗੇ ਪਾਏ ਰੱਖੀਏ ਤੇ ਫਿਰ ਉਹ ਪ੍ਰੋਬਲਮ ਅੱਗੇ ਚੱਲ ਕੇ ਹੋਰ ਵੱਧ ਸਕਦੀ ਹੈ। ਜੇ ਕੈਪਟਨ ਸਾਹਿਬ ਦੀ ਕੋਈ ਗਲਤੀ ਹੈਗੀ ਹੈ ਉਹਨੂੰ ਪਾਰਟੀ ਪਲੇਟਫਾਰਮ ਤੇ ਠੀਕ ਕਰਾਉਣ ਵਾਸਤੇ ਪਾਰਟੀ ਪਲੇਟਫਾਰਮ ਤੇ ਗੱਲ ਕਰਨ ਦੀ ਲੋੜ ਹੈ। ਇਹ ਇੱਕ ਮੈਸੇਜ ਹੈ ਰਜੀਵ ਜੀ, ਤੁਹਾਡੇ ਮੈਸੇਜ ਦੇ ਨਾਲ ਹੀ ਸਵਾਲ ਹੈ। ਸਿੱਧੂ ਸਾਹਿਬ ਦੇ ਜਿਹੜੇ ਹੁਣ ਪਿਛਲੇ ਦਿਨਾਂ ਦੇ ਵਿੱਚ ਟਵੀਟ ਹੈ ਉਹ ਥੋੜ੍ਹੇ ਡਾਈਵਰਟ ਹੁੰਦੇ ਨਜ਼ਰ ਆਏ ਹੈ। ਇੱਕ ਤਾਂ ਆਪ ਅਤੇ ਕਾਂਗਰਸ ਵਾਲੀ ਜਿਹੜੀ ਉਹਨਾਂ ਨੇ ਸ਼ਾਇਰੀ ਕੀਤੀ ਸੀ ਉਹ, ਇੱਕ ਬੇਅਦਬੀ ਦੇ ਮੁੱਦੇ 'ਤੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਿਆ ਸੀ ਉਹ, ਇਹ ਬਿਜਲੀ ਦੇ ਬਿੱਲਾਂ 'ਤੇ ਦਿੱਲੀ ਮਾਡਲ 'ਤੇ ਘੇਰਿਆ ਆਮ ਆਦਮੀ ਪਾਰਟੀ ਨੂੰ, ਉਹ ਇਹ ਸੰਕੇਤ ਦਿੰਦੇ ਆ ਕਿ ਸਿੱਧੂ ਸਾਹਿਬ ਦਾ ਟਰੈਕ ਹੈ ਜਿਹੜਾ ਕਾਂਗਰਸ ਹਾਈਕਮਾਂਡ ਨੇ ਚੇਂਜ ਕਰਵਾ ਦਿੱਤਾ ਹੈ। ਭਾਸਕਰ ਸਾਹਿਬ ਜੀ, ਬਿਲਕੁਲ ਬਿਲਕੁਲ, ਪਿਛਲੇ ਕੁਛ ਦਿਨਾਂ ਤੋਂ ਸਿੱਧੂ ਉਹਨਾਂ ਦਾ ਟਵੀਟ ਦਾ ਜਿਹੜਾ ਐਂਗਲ ਹੈਗਾ ਜਾਂ ਟਵੀਟ ਦੇ ਤੀਰ ਹੈਗੇ ਹੈ ਉਹ ਜਾਂ ਬਾਦਲਾਂ ਵੱਲ ਹੈ ਜਾਂ ਆਮ ਆਦਮੀ ਪਾਰਟੀ ਵੱਲ ਹੈ। ਜਿਹੜਾ ਟਵੀਟ ਉਹਨਾਂ ਨੇ ਆਮ ਆਦਮੀ ਪਾਰਟੀ ਵਾਸਤੇ ਛੱਡਿਆ ਸੀਗਾ ਉਹਦਾ ਮਿਸ ਇੰਟਰਪ੍ਰੀਟੇਸ਼ਨ ਇਹ ਨਿਕਲਿਆ ਕਿ ਲੋਕਾਂ ਨੇ ਇਹ ਕਿਹਾ ਕਿ ਸ਼ਾਇਦ ਉਹ ਆਮ ਆਦਮੀ ਪਾਰਟੀ ਜੁਆਇਨ ਕਰਨ ਕਰ ਸਕਦੇ ਨੇ ਜਾਂ ਕਰਨ ਵਾਲੇ ਨੇ, ਪਰ ਉਹ ਸਿੱਧਾ ਸਿੱਧਾ ਭਗਵੰਤ ਮਾਨ ਦੇ ਉਸ ਬਿਆਨ ਦੇ ਉੱਤੇ ਤੰਜ ਸੀਗਾ ਜਦ ਭਗਵੰਤ ਮਾਨ ਉਹਨੇ ਕਿਹਾ ਸੀਗਾ ਕਿ ਬਿਜਲੀ ਦੇ ਮੁੱਦੇ 'ਤੇ ਇੱਕ ਟਵੀਟ 'ਤੇ ਬਣਦਾ ਹੈ, ਉਹ ਟਵੀਟ ਉਹਨਾਂ ਨੇ ਛੱਡਿਆ ਕਿ ਵੀ ਇਹੀ ਭਗਵੰਤ ਮਾਨ ਹੋਣਾ ਕਦੀ ਉਹਨਾਂ ਦੀ ਤਾਰੀਫਾਂ ਦੇ ਪੁੱਲ ਬਣਦੇ ਸੀਗੇ ਔਰ ਮੈਨੂੰ ਰੋਲ ਮਾਡਲ ਕਹਿੰਦੇ ਸੀਗੇ। ਯਾਨੀ ਉਹ ਇੱਕ ਤੰਜ ਸੀਗਾ। ਅੱਜ ਹਰੀਸ਼ ਰਾਵਤ ਨੇ ਵੀ ਇਹ ਗੱਲ ਕਹੀ ਹੈ ਕਿ ਸਿੱਧੂ ਕਦੀ ਵੀ ਇੱਦਾਂ ਦੀ ਗਲਤੀ ਨਹੀਂ ਕਰਨਗੇ, ਇੱਕ ਨੈਸ਼ਨਲ ਪਾਰਟੀ ਨੂੰ ਛੱਡ ਕੇ ਇੱਕ ਛੋਟੀ ਜਿਹੀ ਪਾਰਟੀ ਨੂੰ ਜੁਆਇਨ ਕਰ ਲੈਣਗੇ। ਠੀਕ ਮਾਲੀ ਸਾਹਿਬ, ਸਿੱਧੂ ਸਾਹਿਬ ਦਾ ਟਰੈਕ ਥੋੜ੍ਹਾ ਥੋੜ੍ਹਾ ਬਦਲਿਆ ਹੋਇਆ ਨਜ਼ਰ ਆ ਰਿਹਾ ਤੁਹਾਨੂੰ ਮਾਲੀ ਸਾਹਿਬ? ਇਉਂ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਦੇ ਵਿਚਾਰ ਜਿਹੜਾ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਹਾਈ ਕਮਾਂਡ ਨੇ ਕੀਤੀ ਹੈ ਉਹਨੂੰ ਥੋੜ੍ਹਾ ਥੋੜ੍ਹਾ ਬੂਰ ਪੈ ਰਿਹਾ, ਚਾਹੇ ਉਹ ਬਾਹਰੋਂ ਦਿਖਦਾ ਪਿਆ ਹੋਵੇ। ਮਾਲੀ ਸਾਹਿਬ ਦੇਖੋ, ਇਹ ਹੋਣੀ ਸੀ ਜੀ, ਇੱਕ ਲੜਾਈ ਉਹਨੇ ਵਿੱਢੀ ਸੀ, ਉਹ ਲੜਾਈ ਕਲਮੀਨੇਸ਼ਨ 'ਤੇ ਆ ਗਈ।
ਇਸ ਕਰਕੇ ਉਹਦੇ ਵਿੱਚ ਫਰਕ ਪੈਣੀ ਪੈਣਾ ਸੀ। ਪੁਰਾਣਾ ਪੈਂਤੜਾ ਕਿਵੇਂ ਜਾਰੀ ਰੱਖ ਲੈਣਗੇ। ਇੱਕ ਸੰਕਟ ਆ ਸਾਰੀਆਂ ਪਾਰਟੀਆਂ ਦੇ ਵਿੱਚ ਮੰਥਨ ਹੋ ਰਿਹਾ। ਤੁਸੀਂ ਇਹ ਦੇਖੋ ਜੇ ਭਾਜਪਾ ਦੇ ਵਿੱਚ ਇਹ ਆਵਾਜ਼ ਉੱਠ ਰਹੀ ਆ ਸਾਨੂੰ ਪੰਜਾਬ ਨਾਲ ਖੜਨਾ ਚਾਹੀਦਾ, ਸਾਨੂੰ ਕਿਸਾਨ ਨਾਲ ਖੜਨਾ ਚਾਹੀਦਾ। ਕਾਂਗਰਸ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੰਥਨ ਚੱਲ ਰਿਹਾ। ਆਮ ਆਦਮੀ ਪਾਰਟੀ ਆ ਜਿਹਦੇ ਵਿੱਚ ਕੋਈ ਅਸਰ ਨਹੀਂ ਕਿਸੇ ਗੱਲ ਦਾ, ਉਹ ਉਸੇ ਟਰੈਕ ਤੇ ਚੱਲ ਰਹੀ ਆ ਵੀ ਲੋਕਾਂ ਨੇ ਨਾ ਕਾਂਗਰਸ ਵੱਲ ਜਾਣਾ ਨਾ ਅਕਾਲੀਆਂ ਵੱਲ ਜਾਣਾ, ਜਾਣਗੇ ਕਿੱਥੇ? ਸਾਡੇ ਵੱਲ। ਸੋ ਇਸ ਕਰਕੇ ਇੱਕ ਲੜਾਈ ਦਾ ਨਿਬੇੜਾ ਜਦੋਂ ਹੁੰਦਾ ਤਾਂ ਉਹ ਟਰੈਕ ਕੁਦਰਤੀ ਤੌਰ ਤੇ ਬਦਲਿਆ ਜਾਂਦਾ। ਹੁਣ ਨਵਜੋਤ ਸਿੰਘ ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ, ਪਾਕਿਸਤਾਨ ਨਾਲ ਅਮਨ ਸ਼ਾਂਤੀ ਬਾਰੇ ਉਹਨੇ ਜ਼ੋਰ ਨਾਲ ਨਹੀਂ ਬੋਲਦੇ, ਕਿਉਂਕਿ ਉਹਦਾ ਆਲ ਇੰਡੀਆ ਇੰਪੈਕਟ ਜਦੋਂ ਪੈਂਦਾ ਉਹ ਧਿਆਨ ਚ ਰੱਖ ਕੇ ਉਹ ਬੋਲਣਗੇ ਆਲ ਇੰਡੀਆ ਇੰਪੈਕਟ। ਕਿਉਂਕਿ ਹਰੀਸ਼ ਰਾਵਤ ਨੇ ਇਹ ਵੀ ਕਿਹਾ ਨਵਜੋਤ ਸਿੰਘ ਸਿੱਧੂ ਸਾਡਾ ਭਵਿੱਖ ਦਾ ਜਰਨੈਲ ਆ, ਜੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਆ ਇਹਦੀ ਦੇਸ਼ 'ਚ ਕੋਈ ਸ਼ਾਖ ਨਹੀਂ, ਕੋਈ ਧੂਹ ਨਹੀਂ, ਪੰਜਾਬ 'ਚ ਹੈਗੀ ਆ। ਪਰ ਜੇ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਬਣਦਾ ਫੈਸਲਾ ਉਹਨਾਂ ਨੇ ਕਰਨਾ, ਜਿਹੜੀ ਮੁਲਕ ਦੇ ਵਿੱਚ ਕਾਂਗਰਸ ਦੀ ਰਿਵਾਈਵਲ ਦਾ ਕੁਐਸਚਨ ਆ ਉਹਦੇ ਵਿੱਚ ਵੀ ਉਹ ਸਹਾਈ ਹੋ ਸਕਦੇ ਨੇ। ਚਲੋ ਮਾਲੀ ਸਾਹਿਬ ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਜਦੋਂ ਤੁਰਦੇ ਆ ਤੇ ਪਤਾ ਲੱਗਦਾ ਕਿ ਨਾਲ ਹੋਰ ਕਿਹੜੇ ਚਿਹਰੇ ਤੁਰ ਸਕਦੇ ਆ ਜਾਂ ਹੋਰ ਕਿਹੜੇ ਚਿਹਰੇ ਅੱਗੇ ਆ ਸਕਦੇ ਆ? ਨਵਜੋਤ ਸਿੰਘ ਸਿੱਧੂ ਜਦੋਂ ਤੁਰਦੇ ਆ ਤੁਹਾਨੂੰ ਸਰ ਸਮਝ ਆਉਂਦੀ ਆ ਕਿ ਕਿਹੜਾ ਚਿਹਰਾ ਅੱਗੇ ਆ ਸਕਦਾ? ਮੈਨੂੰ ਪ੍ਰਗਟ ਸਿੰਘ ਸਮਝ ਆ ਰਹੇ ਸਰ, ਪਰ ਪ੍ਰਗਟ ਸਿੰਘ ਮੈਨੂੰ ਹੁਣ ਪ੍ਰਗਟ ਹੁੰਦੇ ਨਜ਼ਰ ਨਹੀਂ ਆ ਰਹੇ। ਮਾਲੀ ਸਾਹਿਬ ਦੇਖੋ ਜੀ, ਤਬਦੀਲੀ ਤਾਂ ਆਉਂਦੀ ਹੁੰਦੀ ਆ, ਸਰਕਾਰਾਂ ਨਾਲ ਵੀ ਬਦਲਦੀ ਆਉਂਦੀ ਹੁੰਦੀ ਆ, ਇਹਦੇ ਵਿੱਚ ਨਾਗਰਾ ਵੀ ਹੋ ਸਕਦਾ, ਇਹਦੇ ਵਿੱਚ ਬੜਿੰਗ ਵੀ ਹੋ ਸਕਦਾ ਜੀ, ਇਹਦੇ ਵਿੱਚ ਆ ਹੁਣ ਕਾਂਗੜ ਵੀ ਹੋ ਸਕਦਾ, ਅੱਧਾ ਮੰਤਰੀ ਮੰਡਲ ਤਾਂ ਵੈਸੇ ਇਹਨਾਂ ਤੋਂ ਬਾਕੀ ਹੋ ਗਿਆ। ਨਵੀਂ ਟੀਮ ਤਾਂ ਬਣੂਗੀ, ਨਵੇਂ ਬੰਦਿਆਂ ਨੂੰ ਥਾਂ ਵੀ ਮਿਲੂਗੀ। ਪਹਿਲਾਂ ਵੀ ਜਦੋਂ ਅਮਰਿੰਦਰ ਸਿੰਘ ਬਣਿਆ ਪ੍ਰਧਾਨ ਉਦੋਂ ਤਬਦੀਲੀ ਹੁੰਦੀ ਆ ਜੀ, ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਪ੍ਰਗਟ ਨੇ ਧੜਾ ਨਹੀਂ ਬਣਾਇਆ ਆਪਦਾ ਕੋਈ ਹੁਣ ਤੱਕ, ਉਹਨਾਂ ਨੇ ਵਿਚਾਰਾਂ ਦੀ ਗੱਲ ਲੜੀ ਆ। ਹੁਣ ਜਦੋਂ ਉਹਨਾਂ ਦੀ ਜ਼ਿੰਮੇਵਾਰੀ ਆ ਗਈ ਤਾਂ ਉਹਨਾਂ ਦੇ ਮਨਪਸੰਦ ਲੋਕ ਆ ਜਿਹੜੇ ਜਿਨ੍ਹਾਂ ਨੂੰ ਬਾਜਬ ਸਮਝਣਗੇ ਉਹ ਵੱਧ ਨੇੜੇ ਲੱਗ ਜਾਣਗੇ ਜੀ। ਚਲੋ ਡਟ ਗਰਗ, ਨਵਜੋਤ ਸਿੰਘ ਸਿੱਧੂ ਹਰਾਂ ਨੇ ਧੜਾ ਨਹੀਂ ਬਣਾਇਆ, ਇਹ ਨਾਕਾਮੀ ਹੈ ਨਵਜੋਤ ਸਿੰਘ ਸਿੱਧੂ ਦੀ? ਨਹੀਂ ਨਹੀਂ ਨਹੀਂ, ਮੈਨੂੰ ਐ ਲੱਗਦਾ ਹੈ ਵੀ ਕੋਈ ਨਾਕਾਮਯਾਬੀ ਵਾਲੀ ਗੱਲ ਨਹੀਂ ਹੈ। ਪਹਿਲਾਂ ਉਹ ਅਕੇਲੇ ਚੱਲਣ ਵਾਲੀ ਗੱਲ ਜੀ, ਪ੍ਰਗਟ ਸਿੰਘ ਜੀ ਉਹਦੇ ਨਾਲ ਸੀਗਾ, ਉਸ ਤਰੀਕੇ ਨਾਲ ਜੇ ਦੇਖੀਏ ਉਹਨਾਂ ਨੇ ਜਿਹੜੀ ਲੜਾਈ ਸ਼ੁਰੂ ਕਰੀ ਸੀ ਅਸੀਂ ਉਸ ਨੂੰ ਉਸ ਪਾਸੇ, ਹੁਣ ਉਹ ਲੜਾਈ ਦਾ ਅੰਤ ਆ ਰਿਹਾ ਉਸ ਲੈਵਲ ਤੇ, ਤਾਂ ਇੱਕ ਪੜਾਅ ਦਾ। ਤਾਂ ਹੁਣ ਉਹਨਾਂ ਦਾ ਜਿਹੜਾ ਹੈਗਾ ਜਿਹੜਾ ਧੜਾ ਨਾ ਬਣਾਇਆ ਉਹ ਚੰਗਾ ਰਿਹਾ, ਉਹ ਫਾਇਦੇ 'ਚ ਹੀ ਰਿਹਾ। ਉਹ ਇਹ ਹੈ ਕਿ ਹੁਣ ਜੇ ਧੜਾ ਬਣਾ ਲੈਂਦੇ ਤਾਂ ਪ੍ਰਧਾਨ ਦੇ ਤੌਰ 'ਤੇ ਤਾਂ ਸਾਰੇ ਨਾਲ ਲੈਣੇ ਹੁੰਦੇ ਨੇ, ਜੇ ਕੱਲ੍ਹ ਨੂੰ ਮੁੱਖ ਮੰਤਰੀ ਬਣੇ ਤਾਂ ਵੀ ਸਾਰਿਆਂ ਨੂੰ ਨਾਲ ਲੈਣਾ ਹੁੰਦਾ। ਚਲੋ ਮੁੱਖ ਮੰਤਰੀ ਕੋਲ ਤਾਂ ਹੋਰ ਜ਼ਿਆਦਾ ਤਾਕਤ ਹੁੰਦੀ ਹੈ ਅਹੁਦੇ ਦੇਣ ਦੀ, ਪ੍ਰਧਾਨ ਕੋਲ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਹੁੰਦੀ ਹੈ। ਸੋ ਉਹ ਚੰਗਾ ਰਿਹਾ ਕਿ ਉਹ ਕਿਸੇ ਗਰੁੱਪ ਨਾਲ ਨਹੀਂ ਰਲੇ, ਉਹਨਾਂ ਨੇ ਇੱਕ ਇੰਡੀਪੈਂਡੈਂਟ ਰਾਏ ਰੱਖੀ ਹੈ। ਸਾਰੇ ਗਰੁੱਪ ਹੁਣ ਜਦੋਂ ਪ੍ਰਧਾਨ ਬਣ ਜਾਂਦੇ ਨੇ, ਇਹ ਤਾਂ ਹਮੇਸ਼ਾ ਹੀ ਆਪਾਂ ਦੇਖਦੇ ਹਾਂ ਵੀ ਜਦ ਬੰਦੇ ਦੇ ਹੱਥ ਤਾਕਤ ਆਉਂਦੀ ਹੈ ਫਿਰ ਸਾਰੇ ਆਲੇ ਦੁਆਲੇ ਆਪੇ ਸੋਚਣ ਲੱਗਦੇ ਯਾਰ ਹੁਣ ਇਹ ਕਰਨਾ ਪੈਣਾ। ਕੈਪਟਨ ਸਾਹਿਬ ਦੇ ਖਿਲਾਫ਼ ਪਹਿਲਾਂ ਉਹਨਾਂ ਨੇ ਹੀ ਬੋਲਦੇ ਸੀ ਫਟਾਫਟ ਹੀ ਬੋਲਣ ਕਿਵੇਂ ਲੱਗੇ, ਹਾਲਾਂਕਿ ਗੱਲ ਤਾਂ ਪਹਿਲਾਂ ਵੀ ਉਹੀ ਕੁਛ ਸੀਗੀ। ਸੋ ਮੈਨੂੰ ਐਂ ਲੱਗਦਾ ਹੈ ਵੀ ਹੁਣ 6 ਮਹੀਨਿਆਂ ਦੇ ਵਿੱਚ ਜੋ ਤੁਸੀਂ ਪਹਿਲਾਂ ਕਿਹਾ ਉਹ ਹੈ ਵੀ ਨਵਜੋਤ ਸਿੱਧੂ ਦਾ ਟੈਸਟ ਹੈ ਇਸ ਵੇਲੇ। ਜੇ ਤਾਂ ਨਵਜੋਤ ਸਿੱਧੂ ਬਿਲਕੁਲ ਨਾਲ ਬਣਾ ਕੇ ਇਹ, ਕਿਉਂਕਿ ਕੈਪਟਨ ਦੀ ਹੁਣ ਲੋੜ ਨਹੀਂ ਰਹੀ, ਕੈਪਟਨ ਨੂੰ ਬੜਾ ਕਲੀਅਰ ਹੋ ਗਿਆ ਵੀ ਜੇ ਨਵਜੋਤ ਸਿੱਧੂ ਆਪੇ ਹਾਰੂਗਾ ਤਾਂ ਹਾਰੇ ਤੇ ਫਿਰ ਕੈਪਟਨ ਦੇ ਪਾਵਰ ਨੇ, ਨਹੀਂ ਤਾਂ ਫਿਰ ਨਵਜੋਤ ਸਿੱਧੂ ਹੈ ਹੀ ਹੈ। ਸੋ ਹੁਣ ਨਵਜੋਤ ਸਿੱਧੂ ਦੀ ਲੋੜ ਹੋਏਗੀ ਕਿ ਉਹ ਕਿਵੇਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ, ਕਿਵੇਂ ਜੇ ਪ੍ਰਧਾਨ ਬਣਦੇ ਤਾਂ ਕਿਵੇਂ ਪ੍ਰਧਾਨਗੀ ਨੂੰ ਠੀਕ ਤਰੀਕੇ ਨਾਲ ਗੱਲ ਲੈ ਕੇ ਜਾਂਦੇ ਨੇ। ਦੂਜੀ ਗੱਲ ਮੈਂ ਇਹ ਵੀ ਕਹਿਣਾ ਇੱਕ ਲਾਈਨ 'ਚ, ਵੀ ਜਿਹੜਾ ਇਹ ਹੈ ਨਾ ਕਿ ਪੰਜਾਬ ਦਾ ਏਜੰਡਾ ਉਹਦੇ ਸ਼ਾਮਲ ਨਹੀਂ, ਜਦ ਉਹਨਾਂ ਦੀ ਜਾਂ ਦੋ ਧਿਰਾਂ ਲੜਦੀਆਂ ਹੋਣ, ਜੇ ਉਹਨਾਂ ਦੀ ਲੜਾਈ ਵੀ ਖਤਮ ਕਰਾਈ ਜਾਵੇ, ਮੈਂ ਬਚਪਨ ਤੋਂ ਦੇਖਦਾ ਆਇਆ ਉਹ ਵੀ ਜਿਵੇਂ ਜੇ ਪਿੰਡ 'ਚ ਲੜਾਈ ਹੋ ਰਹੀ ਹੈ ਚਾਹੇ ਦੋ ਬੰਦਿਆਂ ਦੀ ਹੋ ਰਹੀ ਹੋਵੇ, ਜੇ ਉਹਨੂੰ ਖਤਮ ਕਰਾਓ ਤਾਂ ਪਿੰਡ 'ਚ ਸ਼ਾਂਤੀ ਹੋਣ ਨਾਲ ਪਿੰਡ ਦੇ ਵਿਕਾਸ ਦੀ ਗੱਲ ਹੁੰਦੀ ਹੈ। ਸੋ ਕਿਉਂਕਿ ਜੇ ਲੜਾਈ ਹੀ ਚੱਲਦੀ ਰਹੀ ਫਿਰ ਤਾਂ ਬਿਲਕੁਲ ਹੀ ਨਹੀਂ ਕੁਛ ਹੋਣਾ, ਜਦ ਲੜਾਈ ਖਤਮ ਹੋ ਕੇ ਫਿਰ ਅਗਲੀ ਗੱਲ। ਤੀਜੀ ਗੱਲ, 18-31 ਪ੍ਰੋਗਰਾਮ ਦਿੱਤਾ ਗਿਆ, ਉਹ ਕੀ ਹੈ? ਉਹ 18-31 ਪ੍ਰੋਗਰਾਮ ਤਾਂ ਕੋਈ ਕਾਂਗਰਸ ਦਾ ਇਹ ਨਹੀਂ ਹੈ ਨਾ ਵੀ ਇੱਕ ਬੰਦੇ ਦਾ ਪ੍ਰੋਗਰਾਮ ਹੈ, ਉਹ ਤਾਂ ਪੰਜਾਬ ਵਾਸਤੇ ਹੋਵੇ ਨਾ ਹੋਵੇ ਲਾਗੂ ਹੁੰਦਾ। ਪਰ ਇੱਕ ਗੱਲ ਫੋਕਸ ਤਾਂ ਹੋਈ ਹੈ ਵੀ ਤੁਹਾਨੂੰ ਇਹ ਗੱਲ ਕਰਨੀ ਪੈਣੀ ਹੈ, ਕਰਕੇ ਦਿਖਾਓ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਦੋਹਾਂ 'ਤੇ ਇੱਕ ਜ਼ਿੰਮੇਵਾਰੀ, ਬਲਕਿ ਜਿਹੜੀ ਇਹਨਾਂ ਦੀ ਹਾਈ ਕਮਾਂਡ ਹੈ ਉਹਨੇ ਬੜੇ ਸਿਆਣਪਣਾਂ ਦੇ ਗੱਲ ਕਰੀ ਹੈ। ਮੁੱਖ ਮੰਤਰੀ ਨੂੰ ਕਹਤਾ ਵੀ ਆਹ ਕੰਮ ਤੇਰੇ ਕਰਨਾ, ਉਹਨੇ ਕਰਕੇ ਦਿਖਾ ਦੇ 6 ਮਹੀਨਿਆਂ 'ਚ। ਠੀਕ ਹੈ, ਇਹਨੂੰ ਪ੍ਰਧਾਨ ਬਣਾ ਕਹਿ ਦੇਣਗੇ ਕਿਉਂਕਿ ਕਾਂਗਰਸ ਨੂੰ ਇਕੱਠੇ ਕਰਕੇ ਰੱਖਣਾ ਹੈ, ਕਾਂਗਰਸ ਦੀ ਤਾਕਤ ਵਧਾਉਣੀਆਂ ਦਾ ਭਾਈ ਤੂੰ ਕਰਕੇ ਦਿਖਾ ਦੇ ਚੋਣਾਂ 'ਚ, ਤਾਂ ਕਿ ਦੋਨੇ ਚੀਜ਼ਾਂ ਦਾ ਲਾਹਾ ਮਿਲੇ। ਚਲੋ ਅਰਜੀਤ ਪਾਸਕਰ, ਆਖਰੀ ਸਵਾਲ ਤੁਹਾਨੂੰ, ਇਸ ਪੂਰੇ ਘਟਨਾਕ੍ਰਮ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਕਿੱਥੇ ਖੜ੍ਹੇ ਹੈ, ਸ਼ਮਸ਼ੇਰ ਸਿੰਘ ਦੁੱਲੋ ਕਿੱਥੇ ਖੜ੍ਹੇ ਹੈ, ਰਜਿੰਦਰ ਕੌਰ ਪੱਟਲ ਕਿੱਥੇ ਖੜ੍ਹੇ ਹੈ, ਅਤੇ ਜਿਹੜੇ ਯੂਥ ਲੀਡਰ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਪਏ ਹਾਂ ਉਹਨਾਂ ਦੇ ਨਾਲ ਨਾਲ ਮੈਂ ਸਵਾਲ ਕਰਾਂ, ਸੁਨੀਲ ਜਾਖੜ ਹੁਣ ਕਿੱਥੇ ਖੜਨਗੇ? ਅਰਜੀ ਪਾਸਕਰ,
ਇਹਨਾਂ ਸਾਰੇ ਨਾਵਾਂ ਦੇ ਵਿੱਚੋਂ ਦੋ ਨਾਵਾਂ ਦਾ ਤੇ ਮੈਨੂੰ ਪਤਾ ਉਹ ਕਿੱਥੇ ਖੜੇ ਨੇ। ਮੈਂ ਅਗਲਾ ਨਾਮ ਵੀ ਪੁੱਛੂਗਾ ਸਰ, ਅਗਲਾ ਨਾਮ ਵੀ ਪੁੱਛੂਗਾ, ਤੁਸੀਂ ਜਵਾਬ ਦੇ ਦਿਓ ਪਹਿਲਾਂ। ਪ੍ਰਤਾਪ ਸਿੰਘ ਬਾਜਵਾ ਉਹਨਾਂ ਮੋਸਟ ਪ੍ਰੋਬੇਬਲੀ ਇਦਾਂ ਕਿਹਾ ਜਾਂਦਾ ਹੈ ਕਿ ਕੈਂਪੇਨ ਕਮੇਟੀ ਦੇ ਚੇਅਰਮੈਨ ਬਣ ਸਕਦੇ ਨੇ। ਅੱਛਾ। ਦੂਜੇ ਸੁਨੀਲ ਜਾਖੜ ਉਹਨਾਂ, ਕਿਉਂਕਿ ਰਾਜ੍ਯ ਸਭਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਛੱਡਣ ਦੀ ਮੂਡ ਦੇ ਵਿੱਚ ਹੈਗੇ ਨੇ ਔਰ ਉਹਨਾਂ ਨੇ ਆਪ ਅਨਾਊਂਸ ਕੀਤਾ ਹੈ ਕਿ ਉਹ ਪੰਜਾਬ ਦੇ ਇਲੈਕਸ਼ਨ ਅਸੈਂਬਲੀ ਦੇ ਲੜਨਗੇ ਤੇ ਸੁਨੀਲ ਜਾਖੜ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਜਾ ਸਕਦਾ ਹੈ। ਬਾਕੀ ਦੂਲੋ ਉਹਨਾਂ ਦੀ ਗੱਲ ਕਰੀਏ ਜਾਂ ਫਿਰ ਹੋਰ ਤੁਸੀਂ ਚੌਥਾ ਨਾਂ ਲਿਆ ਸੀਗਾ ਉਹਨਾਂ ਦੀ ਗੱਲ ਕਰੀਏ ਤੇ ਹਜੇ ਇਹ ਪਲਾਨ ਰੋਲ ਆਊਟ ਤੇ ਨਹੀਂ ਹੋਇਆ ਪਰ ਅੱਗੇ ਚੱਲ ਕੇ ਕੁੱਝ ਨਾ ਕੁੱਝ ਸਭ ਨੂੰ ਮਿਲ ਸਕਦਾ। ਮਨਪ੍ਰੀਤ ਸਿੰਘ ਬਾਦਲ ਕਿੱਥੇ ਹੈ? ਮਨਪ੍ਰੀਤ ਬਾਦਲ ਉਹਨਾਂ ਦੇ ਹਜੇ ਰਾਜਾ ਵੜਿੰਗ ਨਾਲ ਲੜਾਈ ਲੜਦੇ ਪਏ ਨੇ, ਰਾਜਾ ਵੜਿੰਗ ਉਹਨਾਂ ਦੇ ਮਗਰ ਪੈ ਗਏ ਨੇ ਔਰ ਰਾਜਾ ਵੜਿੰਗ ਉਹ ਨੇ ਜਿਹਨਾਂ ਦਾ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਹੋਣ ਦੀ ਗੱਲਾਂ ਵੀ ਚੱਲ ਰਹੀ ਹੈ। ਯਾਨੀ ਇੱਕ ਫਰੰਟ ਬੰਦ ਹੋਏਗਾ ਤੇ ਦੂਜਾ ਖੁੱਲ ਜਾਏਗਾ। ਰਵਨੀਤ ਬਿੱਟੂ ਨਵਜੋਤ ਸਿੰਘ ਸਿੱਧੂ ਦੀ ਪ੍ਰਧਾਨਗੀ ਮੰਨ ਲੈਣਗੇ? ਹਰਜੀ ਭਾਸਕਰ ਜੀ, ਰਵਨੀਤ ਬਿੱਟੂ ਉਹਨਾਂ ਹਮੇਸ਼ਾ ਇੱਕੋ ਗੱਲ ਕਹਿੰਦੇ ਨੇ ਕਿ ਕਾਂਗਰਸ ਹਾਈਕਮਾਨ ਕੋਈ ਵੀ ਇੱਦਾਂ ਫੈਸਲਾ ਨਹੀਂ ਕਰੇਗਾ ਜਿਹੜਾ ਟਕਸਾਲੀ ਆਗੂਆਂ ਨੂੰ ਪਿੱਛੇ ਕਰਦੇ, ਪਰ ਜਦ ਗੱਲ ਹਾਈਕਮਾਨ ਦੀ ਹੁੰਦੀ ਹੈ ਔਰ ਉਹਦੇ ਆਰਡਰ ਦੀ ਹੁੰਦੀ ਹੈ ਤੇ ਰਵਨੀਤ ਬਿੱਟੂ ਹੋਣਾ ਜਿਹਨਾਂ ਦਾ ਨਾਂ ਲੋਕ ਸਭਾ ਦੇ ਲੀਡਰ ਦੇ ਤੌਰ ਤੇ ਕਾਂਗਰਸ ਦੇ ਵਿੱਚ ਚੱਲ ਰਿਹਾ, ਉਹ ਇਸ ਕਰਕੇ ਬਹੁਤਾ ਕੋਈ ਕਲੇਸ਼ ਇਸ ਐਂਗਲ ਤੋਂ ਆਪਾਂ ਨਹੀਂ ਦੇਖ ਸਕਦੇ। ਲੇਕਿਨ ਇਹ ਜਿਹੜੇ ਸਿੱਧੂ ਕੈਪਟਨ ਵਿਵਾਦ ਹੈ ਉਹ ਇੱਕ ਨੈਕਸਟ ਲੈਵਲ ਤੇ ਜ਼ਰੂਰ ਪਹੁੰਚ ਜਾਏਗਾ। ਚਲੋ ਬਹੁਤ ਧੰਨਵਾਦ। ਮੈਂ ਸਵਾਲ ਕੀਤਾ ਕਲੇਸ਼ ਮੁੱਕੇਗਾ ਸ਼ੁਰੂ ਕੀ ਹੋਵੇਗਾ, ਕੀ ਵਾਲਾ ਜਿਹੜਾ ਖਾਲੀ ਸਥਾਨ ਆ ਤੁਸੀਂ ਸਾਰਿਆਂ ਨੇ ਭਰਤਾ। ਡਾਟਾਗਰ ਤੁਹਾਡਾ ਬਹੁਤ ਧੰਨਵਾਦ, ਅਰਜੀਤ ਭਾਸਕਰ ਜੀ ਤੁਹਾਡਾ ਬਹੁਤ ਧੰਨਵਾਦ, ਮਾਲਵਿੰਦ ਸਿੰਘ ਮਾਲੀ ਤੁਹਾਡਾ ਬਹੁਤ ਧੰਨਵਾਦ। ਕੈਪਟਨ ਤੇ ਸਿੱਧੂ ਦਾ ਕਲੇਸ਼, ਪੰਜਾਬ ਦਾ ਹਾਸਲ ਕੀ ਹੈ, ਕਲੇਸ਼ ਮੁੱਕੇਗਾ ਸ਼ੁਰੂ ਕੀ ਹੋਵੇਗਾ, ਇੱਕ ਕਲੇਸ਼ ਮੁੱਕੇਗਾ ਤੇ ਕਲੇਸ਼ ਹੀ ਚੱਲਦਾ ਰਹੇਗਾ। ਬਹੁਤ ਧੰਨਵਾਦ।